ਜਦੋਂ ਆਪਾਂ ਸੈਲਫ ਕੇਅਰ ਦੀ ਗੱਲ ਕਰਦੇ ਨਾ, ਜਾਂ ਬੰਦਾ ਕਹਿੰਦਾ ਵੀ ਹੁਣ ਮੈਂ ਅੱਜ ਮੈਂ ਆਪਦੇ ਲਈ ਆਹ ਕਰਨਾ ਜਾਂ ਉਹ ਕਰਨਾ, ਆਪਣੇ ਨੂੰ ਕੰਸੀਡਰ ਕਰ ਲੈਂਦਾ ਵੀ ਇਹ ਤਾਂ ਸੈਲਫਿਸ਼ ਆ, ਇਹ ਤਾਂ ਮਨਮੱਤਾ ਬੰਦਾ ਵਾ ਜਾਂ ਮਨਮੱਤੀ ਆ, ਇਹਨੇ ਤਾਂ ਆਪਦੀ ਮਰਜ਼ੀ ਕਰਨੀ ਆ, ਜਾਂ ਇਹਨੂੰ ਤਾਂ ਆਪਦਾ ਪਹਿਲਾਂ ਪਿਆ। ਜਦੋਂ ਤੁਸੀਂ ਕਹਿੰਦੇ ਆਪਣਾ ਧਿਆਨ ਰੱਖੋ, ਲੋਕੀ ਕਹਿੰਦੇ ਕਿ ਆਪਣਾ ਧਿਆਨ ਕੀ ਆ, ਦੂਜਿਆਂ ਨੂੰ ਖੁਸ਼ੀ ਦਿੰਦੇ ਆ, ਸਾਡਾ ਧਿਆਨ ਰੱਖ ਹੋ ਰਿਹਾ ਆ। ਵੀ ਬਾਹਰਲਾ ਕੋਈ ਕਹੂਗਾ ਵੀ ਤੈਨੂੰ ਕੀ ਪ੍ਰੋਬਲਮ ਆ, ਤੇਰੇ ਘਰੇ ਗੱਡੀ ਵੀ ਆ, ਤੇਰੇ ਕੋਲ ਘਰ ਵੀ ਆ, ਸਾਰਾ ਕੁਝ ਹੈਗਾ, ਵੀ ਤੈਨੂੰ ਕਾ ਫੀਲ ਸੈਡ ਹੁੰਦਾ, ਰਾਈਟ? ਲੈ ਮਰਨ ਨੂੰ ਤਾਂ ਵੇਲ ਹੈਗਾ ਨਹੀਂ, ਇਹ ਕਹਿੰਦੇ ਆ ਜਿਮ ਜਾਓ ਹੈ। ਮੈਂ ਕਿਹਾ ਵੀ ਇਹ ਇੰਨੀ ਸਟੇਟਮੈਂਟ ਹੀ ਕਿਸੇ ਦੀ ਸ਼ੋਅ ਕਰਦੀ ਆ ਕਿ ਉਹ ਆਪਣੀ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਦਬਾਅ ਜਾਂ ਉਲਝਣਾਂ ਦੇ ਤਹਿਤ ਗੁਜ਼ਰ ਰਹੇ ਨੇ, ਜਿਹਦੇ ਕਰਕੇ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਆਪਣੇ ਜੋਗਾ ਵੀ ਟਾਈਮ ਨਹੀਂ ਕੱਢ ਸਕਦਾ ਜਾਂ ਕੱਢ ਸਕਦੀ। ਕੰਮ ਕਰਦੇ ਆ, ਕੋਈ ਟਰੱਕ ਡਰਾਈਵਰ ਆ 12-12 ਘੰਟੇ, ਕੋਈ 3-3 ਦਿਨ ਬਾਹਰ ਰਹਿੰਦਾ, ਕੋਈ ਜੋਬਾਂ ਕਰਦੇ ਆ। ਦੇ ਵਾਂਟ ਟੂ ਪ੍ਰੋਵਾਈਡ ਫॉर द ਫੈਮਿਲੀ ਫਾਈਨੈਂਸ਼ੀਅਲੀ, ਪੈਸੇ ਵੀ ਪ੍ਰੋਵਾਈਡ। ਫੀਮੇਲ ਆ, ਉਹ ਘਰ 'ਚ ਵੀ ਕੰਮ ਕਰਦੀ ਹੈ, ਬੱਚਿਆਂ ਦੀ ਟੇਕ ਕੇਅਰ ਤੇ ਬਾਹਰ ਜਾਂਦੀ ਹੈ। ਦੇ ਟਰਾਈਂਗ ਟੂ ਬੈਲੈਂਸ ਆਊਟ, ਦੇ ਟਰਾਈਂਗ ਦੇਅਰ ਬੈਸਟ ਟੂ ਡੂ, ਪਰ ਉਹ ਆਪਣੇ ਆਪ ਨੂੰ ਭੁੱਲ ਜਾਂਦੇ ਆ। ਤੁਸੀਂ ਦੂਜਿਆਂ ਨੂੰ ਵੀ ਖੁਸ਼ੀਆਂ ਵੰਡਦੇ ਹੋ, ਬਿਕੋਜ਼ ਇਫ ਯੂ ਕਮ ਹੋਮ ਹੈਪੀ ਦੈਨ ਐਵਰੀਬਡੀ ਇਜ਼ ਹੈਪੀ। ਜੇ ਹੁਣ ਤੁਸੀਂ ਥੱਕੇ ਟੁੱਟੇ ਫਰਸਟ੍ਰੇਟਡ ਹੋਏ ਵੀ ਮੈਂ ਤਾਂ ਸਾਰਾ ਦਿਨ ਕੰਮ 'ਚ ਹੀ ਲੱਗੇ ਰਹਿੰਦੇ, ਦੈਨ everybody like you're miserable and then everybody just pay the price। ਸਾਰੇ ਵੀ ਬੱਚਿਆਂ ਤੇ ਵੀ ਖਿੱਚਦੇ ਆ ਕਿ ਕਈ ਵਾਰੀ ਵੱਡਿਆਂ ਤੇ ਆਪਾਂ ਕੱਢ ਨਹੀਂ ਸਕਦੇ ਤੇ ਬੱਚਿਆਂ ਤੇ ਪੇਰੈਂਟਸ ਗੁੱਸਾ ਕੱਢ ਲੈਂਦੇ ਆ। ਆਪਦੇ ਲਈ ਮੈਂ ਕੀ ਕਰਨਾ, ਫੈਮਿਲੀ ਦੀਆਂ ਰਿਸਪੌਂਸਿਬਿਲਟੀਆਂ ਤਾਂ ਆਪਣੀ ਲਾਈਨ ਲੱਗੀ ਹੁੰਦੀ ਆਪਾਂ ਨੂੰ ਪਤਾ ਵਾ, ਜਾਂ ਕੰਮ ਦੀਆਂ ਰਿਸਪੌਂਸਿਬਿਲਟੀਆਂ ਵਰਕ ਰਿਲੇਟਡ ਹੁੰਦੀਆਂ ਨੇ, ਹਨਾ। ਸੋ ਆਈ ਥਿੰਕ ਸਵੇਰੇ ਜਦੋਂ ਆਪਾਂ ਸੋਚ ਲੈਂਦੇ ਆ, then you set the tune ਕਿ I'm gonna stay positive today। Just saying some affirmations in the morning, it makes a huge difference during the daytime। ਕਹਿ ਕੇ ਦੇਖੋ, ਕਈ ਵਾਰੀ ਮੈਂ ਪੁੱਛਦੀ ਹੁੰਦੀ ਹਾਂ ਕਿਸੇ ਨੂੰ, ਪੁੱਛੋ ਵੀ ਕਿੰਨੇ ਕੁ ਲੋਕ ਆ ਤੁਹਾਡੇ ਕੋਲੇ ਵੀ ਜਿਨ੍ਹਾਂ ਨੂੰ ਤੁਸੀਂ ਕਾਊਂਟ ਕਰ ਸਕਦੇ ਹੋ। ਇਟਸ ਹਾਰਡ ਫॉर ਪੀਪਲ। ਉਹ ਕਹਿੰਦੇ ਕਈ ਵਾਰੀ ਅਸੀਂ ਟਰਸਟ ਨਹੀਂ ਕਰ ਸਕਦੇ। ਇਹ ਸੈਲਫ ਲਵ ਟਾਈਮ ਆਪਣੇ ਆਪ ਨੂੰ ਦੇਣਾ ਜ਼ਰੂਰੀ ਹੈ, ਪੈਂਪਰ ਯੋਰਸੈਲਫ, ਇਹ ਜ਼ਰੂਰੀ ਹੈ। ਬਿਲਕੁਲ। ਡਿਫਰੈਂਟ ਚੀਜ਼ਾਂ ਜਿਹੜੀ ਵੀ ਤੁਹਾਨੂੰ ਫਿਗਰ ਆਊਟ ਕਰਦੇ ਹੋ ਤੁਸੀਂ ਵੀ, ਹਾਂ ਇਹਦੇ ਨਾਲ ਆਈ ਫੀਲ ਗੁੱਡ ਅਬਾਊਟ ਇਟ, ਐਂਡ ਦੈਨ ਟੈਲ ਯੂਰ ਫੈਮਿਲੀ ਮੈਂਬਰਸ, you know, I need that time, you know, I will be more happy, I will be more content ਜੇ ਮੈਨੂੰ ਤੁਸੀਂ ਦੱਸੋਗੇ। ਆਪਣੇ ਪਰਿਵਾਰ ਦੇ ਵਿੱਚ ਆ ਤੇ ਉਹ ਵੀ ਕਿੰਨੇ ਵੱਡੇ ਕੰਮ ਹੈ ਜਿਹੜੇ ਅਸੀਂ ਕਰ ਰਹੇ ਆ, ਤੇ ਉਹਦੇ 'ਚ ਵੀ 10-10 ਮਿੰਟਾਂ ਦੀਆਂ ਬ੍ਰੇਕ ਕੋਈ ਵੱਡੀ ਐਕਸਪੈਕਟੇਸ਼ਨ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ। ਸੈਟਿੰਗ ਅਪ ਬਾਉਂਡਰੀਜ਼, ਇਹ ਵੀ ਸੈਲਫ ਕੇਅਰ ਦਾ ਬਹੁਤ ਵੱਡਾ ਪਾਰਟ ਆ। ਕਈ ਵਾਰੀ ਪੀਪਲ ਵਾਕ ਆਲ ਓਵਰ ਯੂ, ਰਾਈਟ? ਜਦੋਂ ਤੁਸੀਂ ਪੀਪਲ ਐਡਵਾਂਟੇਜ ਲੈਣਾ ਸ਼ੁਰੂ ਕਰ ਦਿੰਦੇ ਆ ਤੁਹਾਡਾ, ਜਦੋਂ ਤੁਹਾਨੂੰ ਪਤਾ ਵੀ ਇਹ ਨਹੀਂ ਤਾਂ ਕਿਸੇ ਗੱਲ ਲਈ ਜਵਾਬ ਹੀ ਨਹੀਂ ਦੇਣਾ। ਘਰ ਦੇ ਵਿੱਚ ਮਾਹੌਲ ਇਹ ਕਈ ਵਾਰੀ ਹੁੰਦਾ ਨਹੀਂ, ਕਿਉਂਕਿ ਆਪਾਂ ਕਹਿੰਦੇ ਨਹੀਂ ਤੂੰ ਤਾਂ ਸ਼ੇਰ ਪੁੱਤ ਆ, ਕੋਈ ਐਡੀ ਗੱਲ ਨਹੀਂ, ਤੈਨੂੰ ਘਬਰਾਉਣ ਦੀ ਕੀ ਲੋੜ ਹੈ। ਸਪੈਸ਼ਲੀ ਮੁੰਡਿਆਂ ਨੂੰ ਆਪਾਂ ਸਟਰੋਂਗ ਜਿੱਦਾਂ ਬਣਾਉਂਦੇ ਆ, ਜਾਂ ਕੁੜੀਆਂ ਨੂੰ ਵੀ ਆਪਾਂ ਕਹਿ ਦਿੰਦੇ ਆ ਵੀ ਨਹੀਂ ਇੱਦਾਂ ਫਿਕਰ ਕਰਨ ਵਾਲੀ ਕੋਈ ਗੱਲ ਨਹੀਂ। ਇੰਸਟੈਡ ਕਿ ਉਹਨਾਂ ਨੂੰ ਸੋਚੋ ਸਮਝੋ ਵੀ ਯੂ ਨੋ ਵਾਟ ਦੇ ਆਰ ਗੋਇੰਗ ਥਰੂ। ਫਿਰ ਅੱਜ ਅਸੀਂ ਆਪਣੇ ਸੁਣਨ ਵਾਲਿਆਂ ਦਾ, ਦੇਖਣ ਵਾਲਿਆਂ ਦਾ, ਜਦੋਂ ਇਹ ਵੀਡੀਓ ਦੇਖਣਗੇ ਉਹਨਾਂ ਦਾ ਰਿਸ਼ਤਾ ਕਰਾਉਣ ਲੱਗੇ ਆ। ਹਰਪ੍ਰੀਤ ਜੀ, ਦਿਸ ਰਿਲੇਸ਼ਨਸ਼ਿਪ ਇਜ਼ ਵਿਦ ਯੋਰਸੈਲਫ। ਇਹ ਹੈਲਦੀ ਰਿਲੇਸ਼ਨਸ਼ਿਪ ਹੋਣਾ ਚਾਹੀਦਾ ਸਾਡਾ ਆਪਣੇ ਆਪ ਦੇ ਨਾਲ। ਗੱਡੀ ਚਲਾਉਣ ਦੀ ਗੱਲ ਕੀਤੀ ਹੈ, ਗੱਡੀ ਚਲਾਉਂਦੇ ਆ, ਚਲਾਈ ਜਾਂਦੇ ਆ, ਸੋਹਣੇ ਤਰੀਕੇ ਨਾਲ ਚੱਲਦੀ ਜਾਂਦੀ ਹੈ। ਸੋਚੋ ਤੁਸੀਂ ਕਿਸੇ ਅਜਿਹੇ ਸਫ਼ਰ 'ਤੇ ਨਿਕਲ ਗਏ ਜਿਹਦੀ ਮੰਜ਼ਿਲ ਨਹੀਂ ਮਿੱਥੀ ਹੋਈ, ਪਰ ਜਾਈ ਜਾ ਰਹੇ ਹੋ, ਗੱਡੀ ਚਲਾਈ ਜਾ ਰਹੇ ਹੋ, ਐਂਡ ਯੂ ਆਰ ਥਿੰਕਿੰਗ ਕਿ ਐਵਰੀਥਿੰਗ ਇਜ਼ ਗੁੱਡ। ਮੇਰਾ ਪੈਟਰੋਲ ਪੂਰਾ ਸੀਗਾ, ਗੈਸ ਭਰੀ ਪਈ ਹੈ, ਫਿਰ ਉਸ ਤੋਂ ਬਾਅਦ ਵਿੰਡਸ਼ੀਲਡ ਵਾਸ਼ਰ ਫਲੂਇਡ ਠੀਕ ਹੈ, ਇੰਜਨ ਆਇਲ ਠੀਕ ਚੱਲ ਰਿਹਾ, ਤਾਂ ਚਲਾਈ ਗਏ, ਰੁਕਣਾ ਨਹੀਂ ਚਾਹਿਆ। ਜਦੋਂ ਤੁਸੀਂ ਜਾਈ ਜਾਂਦੇ ਆ, ਇੱਕ ਪੁਆਇੰਟ ਆਉਂਦਾ ਜਿੱਥੇ ਤੁਹਾਨੂੰ ਗੱਡੀ ਇੱਕ ਸੰਕੇਤ ਦਿੰਦੀ ਹੈ ਕਿ ਵੀ ਤੁਹਾਡੇ ਕੋਲ ਗੈਸ ਜਿਹੜੀ ਉਹ ਮੁੱਕਣ ਵਾਲੀ ਹੈ। ਫਿਰ ਵੀ ਤੁਸੀਂ ਚਲਾਈ ਜਾਂਦੇ ਆ, ਨਹੀਂ ਧਿਆਨ ਦਿੱਤਾ। ਫਿਰ ਇੱਕ ਟਾਈਮ ਆਉਣਾ ਜਦੋਂ ਗੈਸ ਮੁੱਕ ਜਾਣੀ ਹੈ, ਅਤੇ ਫਿਰ ਉਸ ਗੱਡੀ ਨੇ ਕਹਿਣਾ ਅਸੀਂ ਨਹੀਂ ਚੱਲ ਸਕਦੇ ਹੁਣ, ਬਸ ਜੀ ਬਸ, ਤੁਸੀਂ ਸਾਡਾ ਖਿਆਲ ਨਹੀਂ ਰੱਖਿਆ। ਇਸੇ ਤਰ੍ਹਾਂ ਹੀ ਸਾਡਾ ਸਰੀਰ ਹੈ, ਇਸੇ ਤਰ੍ਹਾਂ ਹੀ ਸਾਡਾ ਮਾਈਂਡ ਹੈ। ਜੇ ਅਸੀਂ ਚਲਾਈ ਜਾਂਦੇ ਹਾਂ, ਕਰੀ ਜਾਂਦੇ ਹਾਂ, ਸਾਨੂੰ ਪਤਾ ਹੈ ਸਾਡੇ ਕੰਮ ਬਹੁਤ ਸਾਰੇ ਨੇ। ਐਂਡ ਆਈ ਟੋਟਲੀ ਅੰਡਰਸਟੈਂਡ ਕਿ ਕੈਨੇਡੀਅਨ ਲਾਈਫ ਸਟਾਈਲ ਦੇ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਰਾਹਤ ਨਹੀਂ ਮਿਲਦੀ, ਕਿਉਂਕਿ ਸਾਨੂੰ ਕਈ ਵਾਰੀ ਲੱਗਦਾ ਸਾਡੇ ਕੋਲ ਜਿੰਨੀ ਅਵੇਲੇਬਲ ਹੈਲਪ ਹੋਣੀ ਚਾਹੀਦੀ ਆ ਉਹ ਨਹੀਂ ਹੈਗੀ, ਜਾਂ ਸ਼ੇਅਰਡ ਐਕਸਪੀਰੀਅੰਸਿਸ ਜਿਹੜੇ ਆਪਣੇ ਪਰਿਵਾਰ ਦੇ ਵਿੱਚ ਉਹ ਨਹੀਂ ਹੈਗੇ, ਸਾਨੂੰ ਸਮਝਣ ਵਾਲਾ ਕੋਈ ਨਹੀਂ। ਅਤੇ ਇਹੀ ਸਟਰੈਸ ਦੇ ਤਹਿਤ, ਕੰਮਾਂ ਦੇ ਤਹਿਤ, ਜ਼ਿੰਮੇਵਾਰੀਆਂ ਦੇ ਤਹਿਤ ਚੱਲਦਿਆਂ ਹੋਇਆਂ ਸਾਡੀ ਵੀ ਗੈਸ ਕਿਤੇ ਨਾ ਕਿਤੇ ਮੁੱਕ ਜਾਂਦੀ ਹੈ। ਹਾਂ, ਅਤੇ ਉਸ ਵੇਲੇ ਲੋੜ ਹੈ ਮਹਿਸੂਸ ਕਰਨ ਦੀ ਕਿ ਮੈਨੂੰ ਕਿਸ ਚੀਜ਼ ਦੇ ਵਾਸਤੇ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਚਾਹੀਦਾ। ਦੂਜਿਆਂ ਦਾ ਧਿਆਨ, ਦੂਜਿਆਂ ਦੀ ਖੁਸ਼ੀ, ਆਪਣੇ ਪਰਿਵਾਰ ਵਾਲਿਆਂ ਦੀ ਧਿਆਨ ਰੱਖਦਿਆਂ, ਜ਼ਿੰਮੇਵਾਰੀ ਕਰਦਿਆਂ ਪੂਰੀਆਂ, ਕਈ ਵਾਰੀ ਅਸੀਂ ਆਪਣੇ ਆਪ ਨੂੰ ਇਸ ਕਦਰ ਇਗਨੋਰ ਕਰ ਦਿੰਦੇ ਹਾਂ ਕਿ ਫਿਰ ਉਸ ਵੇਲੇ ਐਗਜ਼ੌਸਟਿਡ ਫੀਲ ਕਰ ਰਹੇ ਹੁੰਦੇ ਹਾਂ। ਇਸੇ ਕਰਕੇ ਹੀ ਸਾਡੇ ਮਾਈਂਡ ਦੇ ਵਿੱਚ ਫਰਸਟ੍ਰੇਸ਼ਨ ਬਣਨੀ ਸ਼ੁਰੂ ਹੋ ਜਾਂਦੀ ਹੈ। ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਕਦੇ ਕਿਸੇ ਨੇ ਮੇਰਾ ਹਾਲ ਪੁੱਛਿਆ, ਕਦੇ ਕਿਸੇ ਨੇ ਇਹ ਪੁੱਛਿਆ ਕਿ ਤੈਨੂੰ ਕੀ ਚਾਹੀਦਾ, ਤੇਰੇ ਵਾਸਤੇ ਕੀ ਲੈ ਕੇ ਆਈਏ ਜਿਹੜੀ ਤੈਨੂੰ ਖੁਸ਼ੀ ਮਿਲੇ, ਤਸੱਲੀ ਹੋਵੇ।
ਤੇ ਮਾੜਾ ਜਿਹਾ ਪਿਆਰ ਦਾ ਬੋਲ ਹੀ ਕੋਈ ਬੋਲ ਦੇਵੇ ਨਾ, ਉਨੇ 'ਚ ਹੀ ਅਜਿਹੀਆਂ ਰੂਹਾਂ ਜਿਹੜੀਆਂ ਨੇ, ਚਾਹੇ ਉਹ ਆਦਮੀ ਨੇ ਤੇ ਚਾਹੇ ਉਹ ਔਰਤ, ਕੁੜੀਆਂ ਨੇ ਤੇ ਚਾਹੇ ਮੁੰਡੇ, ਤੇ ਚਾਹੇ ਨੇ ਬਜ਼ੁਰਗ ਤੇ ਚਾਹੇ ਬੱਚੇ, ਉਹ ਖੁਸ਼ ਹੋ ਜਾਂਦੇ ਆ ਔਰ ਉਨੇ 'ਚ ਉਹਨਾਂ ਦੀ ਰੂਹ ਰਾਜ਼ੀ ਹੋ ਜਾਂਦੀ ਹੈ। ਔਰ ਕੁਝ ਸਮਾਂ ਹਰ ਇੱਕ ਵਿਅਕਤੀ ਨੂੰ ਆਪਣੇ ਆਪ ਵਾਸਤੇ ਕਿਤੇ ਨਾ ਕਿਤੇ ਚਾਹੀਦਾ ਹੁੰਦਾ, ਜਸਟ ਟੂ ਰਿਫਰੈਸ਼। ਇਸੇ ਸੰਬੰਧ ਦੇ ਵਿੱਚ ਅੱਜ ਦੀ ਸਾਡੀ ਇੰਟਰਸਟਿੰਗ ਗੱਲਬਾਤ ਜਿਹੜੀ ਆ ਉਹ ਹੋਣ ਵਾਲੀ ਹੈ ਸਾਡੇ ਨਾਲ ਨਰਸ ਐਜੂਕੇਟਰ ਐਂਡ PCHS ਦੇ ਨਾਲ ਗਰੁੱਪ ਫੈਸਿਲੀਟੇਟਰ ਦੇ ਤੌਰ 'ਤੇ ਆਪਣੀਆਂ ਸਰਵਿਸਿਜ਼ ਦਿੰਦੇ ਹਰਪ੍ਰੀਤ ਹੰਸ ਜੀ ਸਾਡੇ ਨਾਲ ਸ਼ਾਮਲ ਹੋ ਗਏ ਨੇ। ਹਰਪ੍ਰੀਤ ਵੈਲਕਮ। ਥੈਂਕ ਯੂ ਗੁਰਪ੍ਰੀਤ ਜੀ। ਸਾਰੇ ਰੈਡ FM ਦੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਦੋਂ ਤੁਸੀਂ ਕਹਿੰਦੇ ਆਪਣਾ ਧਿਆਨ ਰੱਖੋ, ਲੋਕੀ ਕਹਿੰਦੇ ਕਿ ਆਪਣਾ ਧਿਆਨ ਕੀ ਆ, ਦੂਜਿਆਂ ਨੂੰ ਖੁਸ਼ੀ ਦਿੰਦੇ ਆ ਸਾਡਾ ਧਿਆਨ ਰੱਖ ਹੋ ਰਿਹਾ ਆ, ਇਹ ਤਾਂ ਗੋਰਿਆਂ ਦਾ ਕੌਨਸੈਪਟ ਹੈ, ਸਾਡਾ ਨਹੀਂ, ਕੀ ਕਹੋਗੇ? ਗੁਰਪ੍ਰੀਤ, ਤੁਸੀਂ ਬਹੁਤ ਹੀ ਵਧੀਆ ਇੰਟਰੋਡਕਸ਼ਨ ਦਿੱਤੀ ਹੈ ਸੈਲਫ ਕੇਅਰ ਦੀ, ਅਤੇ ਬੜੀ ਵਧੀਆ ਐਗਜ਼ਾਮਪਲ ਦਿੱਤੀ ਹੈ। ਸੋ ਜਦੋਂ ਆਪਾਂ ਆਪਣੀ ਕਮਿਊਨਿਟੀ ਦੀ ਗੱਲ ਕਰਦੇ ਹਾਂ, ਜਿਹੜੀ ਮੈਂਟਲ ਹੈਲਥ ਆ ਉਹਨੂੰ ਆਪਾਂ ਥੋੜ੍ਹਾ ਜਿਹਾ ਇੰਨਾ ਵੱਡਾ ਕੰਸਰਨ ਨਹੀਂ ਮੰਨਦੇ ਜਿੰਨੀ ਆਪਾਂ ਫਿਜ਼ੀਕਲ ਹੈਲਥ ਨੂੰ ਮੰਨਦੇ ਹਾਂ। ਫੋਰ ਐਗਜ਼ਾਮਪਲ ਦੇ ਤੌਰ 'ਤੇ ਤੁਸੀਂ ਦੇਖੋ ਵੀ ਡਾਕਟਰ ਦੇ ਆਫਿਸ ਚਲੇ ਜਾਓ, ਲਾਈਨਾਂ ਲੱਗੀਆਂ ਹੁੰਦੀਆਂ, ਕਈ ਵਾਰੀ ਤੁਹਾਡੀ ਘੰਟਾ 2 ਘੰਟੇ ਵੇਟ 'ਤੇ ਹੁੰਦੇ ਹੋ ਤੁਸੀਂ। ਸੋ ਆਪਣਾ ਸਿਰ ਦੁਖਦਾ ਜਾਂ ਆਪਾਂ ਫੀਲ ਨਹੀਂ ਗੁੱਡ ਕਰਦੇ, ਬਲੱਡ ਪ੍ਰੈਸ਼ਰ ਵੱਧ ਗਿਆ, ਆਪਾਂ ਭੱਜੇ ਡਾਕਟਰ ਕੋਲੇ ਜਾਂਦੇ ਹਾਂ। ਪਰ ਜਦੋਂ ਆਪਾਂ ਮੈਂਟਲ ਹੈਲਥ ਦੀ ਗੱਲ ਕਰਦੇ ਹਾਂ, ਉਹ ਇੱਕ ਬ੍ਰੇਨ ਨਾਲ ਰਿਲੇਟਡ, ਆਪਣੇ ਮਾਈਂਡ ਨਾਲ ਰਿਲੇਟਡ ਆ। ਜਿਹੜਾ ਆਪਣਾ ਮਾਈਂਡ ਆ ਆਪਣੀ ਸਾਰੀ ਬਾਡੀ ਨੂੰ ਕੰਟਰੋਲ ਕਰਦਾ। ਸੋ ਉਦੋਂ ਆਪਾਂ ਉਹਦੇ ਵੱਲ ਧਿਆਨ ਨਹੀਂ ਦਿੰਦੇ, ਉਹਦੇ ਵੱਲ ਆਪਾਂ ਪੇ ਅਟੈਂਸ਼ਨ ਨਹੀਂ ਕਰਦੇ। ਆਪਣੀਆਂ ਕੀ ਫੀਲਿੰਗਸ ਆ, ਕੀ ਆਪਾਂ ਸੈਡ ਫੀਲ ਕਰਦੇ ਹਾਂ, ਕੀ ਆਪਾਂ ਫਰਸਟ੍ਰੇਟਡ ਫੀਲ ਕਰਦੇ ਹਾਂ, ਜਾਂ ਐਕਸਾਈਟਡ ਆ, ਹੈਪੀ ਆ, ਡਿਫਰੈਂਟ ਇਮੋਸ਼ਨਸ ਆ, ਉਹ ਆਪਾਂ ਆਪਣੀ ਬਾਡੀ ਨੂੰ ਚੈੱਕ ਇਨ 'ਚ ਨਹੀਂ ਰੱਖਦੇ। ਜੇ ਆਪਾਂ ਕਦੇ ਥੱਕੇ ਵੀ ਮਹਿਸੂਸ ਕਰਦੇ ਹਾਂ, ਜਾਂ ਸੈਡ ਆ, ਜਾਂ ਡਿਸਅਪੁਆਇੰਟਡ ਆ, ਜਾਂ ਕਿਸੇ ਗੱਲ ਦਾ ਡਰ ਲੱਗਦਾ, ਉਹ ਆਪਣੇ ਆਪ ਨਾਲ ਹੀ ਆਪਾਂ ਸਟਰਗਲ ਕਰਦੇ ਰਹਿੰਦੇ ਹਾਂ। ਜਦ ਕਿ ਉਹਦੇ ਲਈ ਕਈ ਵਾਰੀ ਆਪਾਂ ਉਸ ਪੁਆਇੰਟ 'ਤੇ ਪਹੁੰਚ ਜਾਂਦੇ, ਆਪਾਂ ਨੂੰ ਹੈਲਪ ਦੀ ਲੋੜ ਹੁੰਦੀ ਆ। ਆਈ ਥਿੰਕ ਉਹਦੇ ਲਈ ਸਭ ਤੋਂ ਵੱਡੀ ਗੱਲ, ਆਪਣੇ ਜਦੋਂ ਕਮਿਊਨਿਟੀ ਦੀ ਗੱਲ ਕਰਦੇ ਹਾਂ, ਉਹਦੇ 'ਚ ਇਹ ਸਟਿਗਮਾ ਬਣਿਆ ਹੋਇਆ ਵਾ ਵੀ ਆਪਾਂ ਫੈਮਲੀਆਂ ਸਾਰੀਆਂ ਐਕਸਟੈਂਡਡ ਪਹਿਲਾਂ ਤੋਂ ਰਹਿਣ ਗਿੱਝੇ ਹੋਏ ਸੀ, ਅਤੇ ਹਜੇ ਵੀ ਇੱਥੇ ਫੈਮਲੀਆਂ ਹੈਗੀਆਂ ਜਿਹੜੀਆਂ ਇਕੱਠੀਆਂ ਪਰਿਵਾਰ ਰਹਿੰਦੇ ਨੇ। ਉਹ ਕਹਿੰਦੇ ਵੀ ਫੈਮਿਲੀ ਦੇ ਵਿੱਚ ਇੰਨੀ ਸਪੋਰਟ ਆ, ਭੈਣ ਭਰਾ ਨਾਲ ਗੱਲ ਕਰੋ, ਤੁਸੀਂ ਮਾਂ ਬਾਪ ਨਾਲ ਗੱਲ ਕਰੋ, ਉਹਦੇ ਨਾਲ ਕਰੋ, ਐਜ਼ ਏ ਯੂਨਿਟ ਆਪਾਂ ਬਹੁਤ ਸਪੋਰਟਿਵ ਆ। ਪਰ ਇੰਡੀਵਿਜੂਅਲ ਜਿਹੜੀਆਂ ਨੀਡਸ ਆ ਉਹ ਕਿਤੇ ਗੁਆਚ ਜਾਂਦੀਆਂ ਨੇ, ਅਤੇ ਹੌਲੀ ਹੌਲੀ ਇਨਸਾਨ ਆਪਦੇ ਆਪ 'ਚ ਹੀ ਗੁਆਚ ਜਾਂਦਾ। ਸੋ ਆਈ ਥਿੰਕ ਉਹਦੇ ਕਰਕੇ ਬਹੁਤ ਹੀ ਇੰਪੋਰਟੈਂਟ ਆ ਵੀ ਤੁਸੀਂ ਆਪਾਂ ਨੂੰ ਪੇ ਅਟੈਂਸ਼ਨ ਕਰਨੀ। ਆਪਣੀ ਮੈਂਟਲ ਹੈਲਥ ਵੀ ਉਨੀ ਹੀ ਇੰਪੋਰਟੈਂਟ ਆ ਜਿੰਨੀ ਕਿ ਫਿਜ਼ੀਕਲ ਹੈਲਥ। ਸੋ ਆਈ ਥਿੰਕ ਇਟਸ ਵੈਰੀ ਵੈਰੀ ਇੰਪੋਰਟੈਂਟ ਕਿ ਆਪਾਂ ਜਿਹੜੀ ਜੇ ਕਿਸੇ ਚੀਜ਼ ਨਾਲ ਸਟਰਗਲ ਮੈਂਟਲੀ ਕਰਦੇ ਹਾਂ, ਉਹਨੂੰ ਇੱਕ ਵੀਕਨੈਸ ਨਾ ਬਾਰੇ ਨਾ ਦੇਖੀਏ ਵੀ ਇਹ ਸਾਡੀ ਕੋਈ ਵੀਕਨੈਸ ਆ, ਜਾਂ ਲਾਈਫ 'ਚ ਅਸੀਂ ਫੇਲ ਹੋ ਗਏ ਵੀ ਸਾਨੂੰ ਕੋਈ ਇਹ ਸੋਚੂਗਾ ਵੀ ਬਾਹਰਲਾ ਕੋਈ ਕਹੂਗਾ ਵੀ ਤੈਨੂੰ ਕੀ ਪ੍ਰੋਬਲਮ ਆ, ਤੇਰੇ ਘਰੇ ਗੱਡੀ ਵੀ ਆ, ਤੇਰੇ ਕੋਲ ਘਰ ਵੀ ਆ, ਸਾਰਾ ਕੁਛ ਹੈਗਾ, ਵੀ ਤੈਨੂੰ ਕਾਹਦੀ ਤੈਨੂੰ ਫੀਲ ਸੈਡ ਹੁੰਦਾ, ਰਾਈਟ? ਸੋ ਆਈ ਥਿੰਕ ਉਹ ਜਿਹੜਾ ਸਟਿਗਮਾ ਜਾਂ ਸੋਚ ਆ, ਉਹਦੇ ਕਰਕੇ ਕਈ ਵਾਰੀ ਆਪਾਂ ਅੱਗੇ ਨਹੀਂ ਵੱਧਦੇ ਹੈਲਪ ਲੈਣ ਲਈ, ਜਾਂ ਆਪਦੀ ਟੇਕ ਕੇਅਰ ਕਰਨ ਲਈ ਆਪਾਂ ਸਟੈਪ ਨਹੀਂ ਚੱਕਦੇ। ਆਈ ਥਿੰਕ ਉਸ ਕਰਕੇ ਉਹ ਸਭ ਤੋਂ ਵੱਡਾ ਰੀਜ਼ਨ ਹੈਗਾ ਵਾ ਵੀ ਆਪਾਂ ਥੋੜ੍ਹੇ ਸ਼ਾਈ ਵੇ ਹੋ ਜਾਂਦੇ ਹਾਂ। ਜਦ ਕਿ ਹੁਣ ਨਵੀਂ ਜਨਰੇਸ਼ਨ ਆ, ਜਾਂ ਆਪਣੀ ਜਨਰੇਸ਼ਨ ਵੀ ਹੁਣ ਬਹੁਤ ਅਵੇਅਰ ਹੋ ਰਹੀ ਹੈ ਮੈਂਟਲ ਹੈਲਥ ਪ੍ਰਤੀ, ਬਟ ਆਈ ਥਿੰਕ ਵੀ ਆਰ ਨਾਟ ਈਵਨ 30% ਦੇਅਰ, ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ। ਵੀ ਹੈਵ ਟੂ ਗੋ ਵੈਰੀ ਵੈਰੀ ਫਾਰ, ਅਤੇ ਇਹਦੇ ਵਿੱਚ ਆਪਾਂ ਨੂੰ ਮੋਰ ਅਵੇਅਰਨੈਸ ਲਿਆਉਣ ਦੀ ਲੋੜ ਆ, ਅਤੇ ਆਪਦੇ ਆਪ ਨੂੰ ਹਰੇਕ ਨੂੰ ਜਾਣਨ ਦੀ ਲੋੜ ਆ। ਜੀ, ਸੋਸ਼ੋ ਕਲਚਰਲ ਨੋਰਮਸ ਜਿਹੜੇ ਆ ਉਹ ਇੱਕ ਇਨਸਾਨ ਦੀ ਪਰਸੈਪਸ਼ਨ ਜਿਹੜੀ ਆ ਉਹ ਸੈੱਟ ਕਰਦੇ ਆ। ਅਸੀਂ ਬੈਕ ਹੋਮ ਕੰਟਰੀਜ਼ ਤੋਂ ਜਿਹੜੇ ਮੂਵ ਹੋ ਕੇ ਆਏ ਆ, ਉਹਨਾਂ ਦੇ ਐਕਸਪੀਰੀਐਂਸਿਸ ਡਿਫਰੈਂਟ ਨੇ, ਔਰ ਇੱਥੋਂ ਦੀ ਜਨਰੇਸ਼ਨ ਜਿਹੜੀ ਸਾਡੇ ਬੱਚੇ ਇੱਥੇ ਜੰਮੇ ਪਲੇ ਆ, ਉਹਨਾਂ ਦੇ ਐਕਸਪੀਰੀਐਂਸਿਸ ਡਿਫਰੈਂਟ ਨੇ। ਐਂਡ ਦੈਨ ਕਮਸ ਅ ਟਾਈਮ ਕਿ ਜਿੱਥੇ ਤੁਹਾਡੇ ਕੋਲ ਉਹ ਬੈਲੈਂਸ ਬਣਾਉਣਾ ਮੁਸ਼ਕਿਲ ਹੋ ਜਾਂਦਾ। ਤੁਸੀਂ ਆਪਣੀ ਗੱਲ ਕਹਿਣ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ, ਅਤੇ ਜਿਹੜੇ ਆਪਣੇ ਬੱਚੇ ਆ ਉਹ ਇੱਥੋਂ ਦੇ ਮਾਹੌਲ 'ਚ ਪੜ੍ਹ ਲਿਖ ਕੇ ਕਾਬਲ ਹੋਏ ਨੇ, ਅਤੇ ਉਹਨਾਂ ਦਾ ਕਹਿਣਾ ਕੁਛ ਹੋਰ ਹੁੰਦਾ ਹੈ। ਹਾਂਜੀ, ਉਹ ਸਟਰਗਲ ਆਪਾਂ ਹਰ ਇੱਕ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਬਾਹਲੇ ਪਰਿਵਾਰਾਂ ਦੇ ਵਿੱਚ ਇਹ ਸਟਰਗਲ ਚੱਲਦੀ ਹੋਣੀ ਆ, ਚਾਹੇ ਉਹ ਬੱਚੇ ਐਲੀਮੈਂਟਰੀ ਸਕੂਲ 'ਚ ਆ, ਚਾਹੇ ਹਾਈ ਸਕੂਲ 'ਚ ਆ, ਚਾਹੇ ਉਹ ਯੂਨੀਵਰਸਿਟੀ ਦੇ ਵਿੱਚ ਆ। ਬਿਕੋਜ਼ ਆਪਣਾ ਟੋਟਲੀ ਆਪਾਂ ਜਿਹੜੀਆਂ ਚੀਜ਼ਾਂ 'ਚ ਗਰੋ ਅਪ ਹੋ ਕੇ ਆਏ, ਆਪਣੇ ਲਈ ਉਹ ਨੋਰਮਲ ਸੀਗੇ, ਰਾਈਟ? ਜਿਹੜੇ ਇੱਥੋਂ ਦੇ ਬੱਚੇ ਆ, ਜਿੱਥੋਂ ਇੱਥੋਂ ਦਾ ਕਲਚਰ ਆ, ਗਰੋ ਅਪ, ਆਈ ਥਿੰਕ ਉਹ ਬਹੁਤ ਸਟਰਗਲ ਕਰਦੇ ਆ। ਪੇਰੈਂਟਸ ਦੀ ਐਕਸਪੈਕਟੇਸ਼ਨ ਡਿਫਰੈਂਟ ਆ, ਬਾਹਰ ਸੁਸਾਇਟੀ ਦੀ ਡਿਫਰੈਂਟ ਆ, ਸਕੂਲ ਸਿਸਟਮ ਦੀ ਡਿਫਰੈਂਟ ਆ। ਸੋ ਆਈ ਥਿੰਕ ਉਹਦੇ ਮੋਰ ਅਬਾਊਟ ਪੇਰੈਂਟਸ ਇਟਸ ਇੰਪੋਰਟੈਂਟ ਕਿ ਆਪਾਂ ਨੂੰ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਆਪਾਂ ਆਪਦੇ ਆਪ ਨੂੰ ਗਰੋ ਕਰੀਏ, ਕਿਉਂਕਿ ਆਪਾਂ ਕਈ ਵਾਰੀ ਆਪਦੇ ਸੈੱਟ ਹੋ ਜਾਂਦੇ ਹਾਂ ਵੀ ਨਹੀਂ, ਅਸੀਂ ਤਾਂ ਇਉਂ ਸੀ ਉਦੋਂ ਬਹੁਤ ਵਧੀਆ ਸੀ, ਅਤੇ ਤੁਸੀਂ ਵੀ ਇਉਂ ਕਰੋਗੇ ਤਾਂ ਬਹੁਤ ਵਧੀਆ ਰਹੋਗੇ। ਕਿਉਂਕਿ ਆਪਾਂ ਥੋੜ੍ਹਾ ਜਿਹਾ
ਉਹਨਾਂ ਨੂੰ ਉਨੀ ਫਰੀडम ਨਹੀਂ ਦੇ ਪਾਉਂਦੇ ਕਈ ਵਾਰੀ ਉਹਨਾਂ ਦੀਆਂ ਚੋਇਸਿਸ ਲਈ ਜਾਂ ਉਹਨਾਂ ਨੂੰ ਕਰਨ ਲਈ ਆਪਾਂ ਨੂੰ ਲੱਗਦਾ ਵੀ ਜਿਹੜਾ ਆਪਾਂ ਦੱਸਦੇ ਹਾਂ ਉਹੀ ਸਹੀ ਹੁੰਦਾ। ਸੋ ਆਈ ਥਿੰਕ ਉੱਥੇ ਬਹੁਤ ਸਟਰਗਲ ਆਪਣੀ ਰੋਜ਼ਮਰਾ ਦੀ ਜ਼ਿੰਦਗੀ 'ਚ ਆਪਾਂ ਨੂੰ ਦੇਖਣ 'ਚ ਮਿਲਦੀ ਹੈ। ਘਰਾਂ ਦੇ ਵਿੱਚ ਕੌਨਫਲਿਕਟ ਹੁੰਦੇ ਆ। ਸੇਮ ਲਾਈਕ ਈਵਨ ਯੰਗ ਜਨਰੇਸ਼ਨ ਜਿਹੜੀ ਆਈ ਹੈ ਉੱਥੋਂ ਵੀ ਗਰੋ ਅਪ ਹੋ ਕੇ ਆਈ ਹੈ, ਜਾਂ ਉਹਨਾਂ ਦੇ ਵੱਡੇ ਪੇਰੈਂਟਸ ਆਪਣੇ ਬਜ਼ੁਰਗ ਨੇ, ਉਹ ਆਪਾਂ ਗਰੋ ਹੋਣ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਸੁਸਾਇਟੀ ਦੇ ਨਾਲ ਇਵੋਲਵ ਹੋ ਰਹੇ ਹਾਂ, ਪਰ ਉਹਨਾਂ ਨੂੰ ਉਹ ਆਪਣੀ ਚੇਂਜ ਵੀ ਐਕਸੈਪਟ ਕਰਨੀ ਮੁਸ਼ਕਿਲ ਹੋ ਰਹੀ ਹੈ। ਸੋ ਆਈ ਥਿੰਕ ਐਵਰੀ ਜਨਰੇਸ਼ਨ ਇਜ਼ ਸਟਰਗਲਿੰਗ ਇਨ ਸਰਟਨ ਵੇਜ਼। ਸਾਊਥ ਏਸ਼ੀਅਨ ਪਾਪੂਲੇਸ਼ਨ ਦੇ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਮਿਲਦੇ ਹੋ, ਹਾਂਜੀ, ਕੀ ਮਹਿਸੂਸ ਕਰਦੇ ਹੋ ਕਿ ਆਪਣੀ ਕਮਿਊਨਿਟੀ ਦੇ ਵਿੱਚ, ਕਿਉਂਕਿ ਅਸੀਂ ਕਲੈਕਟਿਵਿਜ਼ਮ ਔਰ ਰਲ ਕੇ ਚੱਲਣ ਵਾਲੀ ਸੋਚ ਲੈ ਕੇ ਚੱਲਦੇ ਹਾਂ, ਉੱਥੇ ਤੁਹਾਨੂੰ ਲੱਗਦਾ ਕਿ ਆਪਣਾ ਖਿਆਲ ਰੱਖ ਰਹੇ ਆ ਲੋਕ? ਕਲੈਕਟਿਵਿਜ਼ਮ ਇਹ ਬਹੁਤ ਵੱਡੀ ਚੀਜ਼ ਹੈ। ਟੁਗੈਦਰਨੈਸ ਇਹ ਐਕਚੁਅਲੀ ਬਹੁਤ ਰਿਸਪੈਕਟਫੁਲ ਹੈ। ਇਹ ਆਪਣੇ ਕਲਚਰ ਹੈ, ਇੱਕ ਵੈਲਿਊ ਹੈ ਜਿਹੜੀ ਆਪਾਂ ਨੂੰ ਬਹੁਤ ਆਪਾਂ ਰਿਸਪੈਕਟ ਕਰਦੇ ਹਾਂ, ਜਿਹੜੀ ਕਿ ਬਹੁਤ ਵਧੀਆ ਚੀਜ਼ ਆ। ਬਟ ਐਟ ਦ ਸੇਮ ਟਾਈਮ ਆਪਾਂ ਨਹੀਂ ਆਪਦੀ ਟੇਕ ਕੇਅਰ ਕਰ ਪਾ ਰਹੇ, ਬਹੁਤ ਹੀ ਪਿੱਛੇ ਆ। ਕਿਉਂਕਿ ਹੁਣ ਤੁਸੀਂ ਦੇਖੋ ਆਪਣੇ ਘਰਾਂ ਦੇ ਵਿੱਚ ਮੇਲ ਆ ਜਾਂ ਫਾਦਰ ਆ, ਮਦਰ ਆ, ਮੇਲ ਆ ਜਾਂਦਾ ਬਾਹਰ ਕੰਮ ਕਰਦੇ ਆ, ਕੋਈ ਟਰੱਕ ਡਰਾਈਵਰ ਆ 12-12 ਘੰਟੇ, ਕੋਈ 3-3 ਦਿਨ ਬਾਹਰ ਰਹਿੰਦਾ, ਕੋਈ ਜੋਬਾਂ ਕਰਦੇ ਆ। ਦੇ ਵਾਂਟ ਟੂ ਪ੍ਰੋਵਾਈਡ ਫॉर द ਫੈਮਿਲੀ ਫਾਈਨੈਂਸ਼ੀਅਲੀ, ਵੈਸੇ ਵੀ ਪ੍ਰੋਵਾਈਡ। ਫੀਮੇਲ ਆ ਉਹ ਘਰ 'ਚ ਵੀ ਕੰਮ ਕਰਦੀ ਹੈ, ਬੱਚਿਆਂ ਦੀ ਟੇਕ ਕੇਅਰ ਤੇ ਬਾਹਰ ਜਾਂਦੀ ਹੈ। ਦੇ ਟਰਾਈਂਗ ਟੂ ਬੈਲੈਂਸ ਆਊਟ, ਦੇ ਟਰਾਈਂਗ ਦੇਅਰ ਬੈਸਟ ਟੂ ਡੂ, ਪਰ ਉਹ ਆਪਣੇ ਆਪ ਨੂੰ ਭੁੱਲ ਜਾਂਦੇ ਆ। ਸੋ ਜਦੋਂ ਤੁਸੀਂ ਆਪ ਦੀ ਟੇਕ ਕੇਅਰ ਨਹੀਂ ਕਰਦੇ ਤੇ ਜਦੋਂ ਤੁਸੀਂ ਆਪ ਹੈਪੀ ਨਹੀਂ, ਤੁਸੀਂ ਕਿਸੇ ਨੂੰ ਹੈਪੀ ਨਹੀਂ ਖੁਸ਼ ਕਰ ਸਕਦੇ। ਹੁਣ ਤੁਸੀਂ ਸੋਚ ਕੇ ਦੇਖੋ, ਜੇ ਤੁਹਾਡਾ ਮਨ ਸੈਡ ਆ, ਤੁਸੀਂ ਅਪਸੈਟ ਹੋ, ਤੁਸੀਂ ਕਿੱਦਾਂ ਮੂੰਹ ਤੇ ਸਮਾਈਲ ਲਿਆ ਕੇ ਕਿਸੇ ਨੂੰ ਖੁਸ਼ੀ ਦੇ ਸਕਦੇ ਹੋ? ਹੁਣ ਆਪਣੇ ਇੰਗਲਿਸ਼ ਦੇ ਵਿੱਚ ਇੱਕ ਸੇਇੰਗ ਹੈਗੀ, ਇਫ ਯੂਰ ਗਲਾਸ ਇਜ਼ ਫੁੱਲ ਦੈਨ ਯੂ ਕੈਨ ਪ੍ਰੋਵਾਈਡ ਟੂ ਸਮ ਪੀਪਲ, ਰਾਈਟ? ਜੇ ਹੁਣ ਆਪਣੇ ਆਪ ਹੀ ਅੰਦਰੋਂ ਆਪਾਂ ਹੈਪੀ ਨਹੀਂ ਹੈਗੇ ਤੇ ਆਪਾਂ ਕਿਸੇ ਨੂੰ ਖੁਸ਼ੀ ਕਿੱਦਾਂ ਦੇਖ ਸਕਦੇ ਹਾਂ? ਸੋ ਆਈ ਥਿੰਕ ਇਹ ਬਹੁਤ ਜ਼ਰੂਰੀ ਹੈ, ਹਾਂਜੀ, ਵੀ ਆਪਦੀ ਟੇਕ ਕੇਅਰ ਕਰਨੀ। ਹਾਂਜੀ ਹਰਪ੍ਰੀਤ ਜੀ, ਵੈਨ ਵੀ want to say ਕਿ ਸੈਲਫ ਕੇਅਰ ਕਿੰਨੀ ਇੰਪੋਰਟੈਂਟ ਹੈ, ਤੇ ਆਪਣੇ ਫੈਮਲੀਜ਼ ਦੇ ਵਿੱਚ ਇਹਨੂੰ ਸਮਝਾਉਣਾ ਬੜਾ ਮੁਸ਼ਕਿਲ ਲੱਗਦਾ ਕਈ ਵਾਰੀ। ਹਾਂਜੀ, ਇਹ ਬਹੁਤ ਮੁਸ਼ਕਿਲ ਆ, ਬਿਕਾਜ਼ ਜਦੋਂ ਆਪਾਂ ਸੈਲਫ ਕੇਅਰ ਦੀ ਗੱਲ ਕਰਦੇ ਨਾ, ਜਾਂ ਬੰਦਾ ਕਹਿੰਦਾ ਵੀ ਹੁਣ ਮੈਂ ਅੱਜ ਮੈਂ ਆਪਦੇ ਲਈ ਆਹ ਕਰਨਾ ਜਾਂ ਉਹ ਕਰਨਾ, ਆਪਣੇ ਨੂੰ ਕੰਸੀਡਰ ਕਰ ਲੈਂਦੇ ਵੀ ਇਹ ਤਾਂ ਸੈਲਫਿਸ਼ ਆ, ਇਹ ਤਾਂ ਮਨਮੱਤਾ ਬੰਦਾ ਵਾ ਜਾਂ ਮਨਮੱਤੀ ਆ, ਇਹਨੇ ਤਾਂ ਆਪਦੀ ਮਰਜ਼ੀ ਕਰਨੀ ਆ, ਜਾਂ ਇਹਨੂੰ ਤਾਂ ਆਪਦਾ ਪਹਿਲਾਂ ਪਿਆ, ਸੋ ਉਹਨੂੰ ਸੈਲਫਿਸ਼ ਕੰਸੀਡਰ ਕੀਤਾ ਜਾਂਦਾ। ਸੋ ਆਈ ਥਿੰਕ ਉਹਦੇ ਕਰਕੇ ਵੀ ਬਹੁਤ ਹੀ, ਕਿਉਂਕਿ ਆਪਾਂ ਗਰੋ ਅਪ ਹੋਏ ਹਾਂ ਬੀ ਕੇਅਰ ਗਿਵਰਸ, ਤੇ ਦੂਜਿਆਂ ਨੂੰ ਪਲੀਜ਼ ਕਰਨ ਲਈ ਆਪਣਾ ਜਿਹੜਾ ਕਲਚਰ ਆਪਾਂ ਪਿੱਛੋਂ ਆਏ ਹਾਂ, ਨੋਟ ਕਿ ਟੇਕਿੰਗ ਕੇਅਰ ਆਫ ਅਵਰਸੈਲਵਸ ਫਸਟ, ਹੈ ਨਾ? ਸੋ ਆਈ ਥਿੰਕ ਉਹਦੇ ਕਰਕੇ ਥੋੜ੍ਹਾ ਜਿਹਾ ਫਿਰ ਸਟਰਗਲ ਆਉਂਦੀ ਹੈ ਜਦੋਂ ਸੈਲਫ ਕੇਅਰ ਦੀ ਆਪਾਂ ਗੱਲ ਕਰਦੇ ਹਾਂ। ਪਰ ਸੈਲਫ ਕੇਅਰ ਜਦੋਂ ਆਪਾਂ ਜਿਹਦੀ ਆਪਾਂ ਕਹੀਏ ਵੀ ਹੈ ਕੀ ਚੀਜ਼ ਹੈ, ਇਹਨੂੰ ਐਕਚੁਅਲੀ ਮੇਨ ਇਹ ਆ ਜਾਂਦੀ ਹੈ ਵੀ ਤੁਸੀਂ ਆਈਡੈਂਟੀਫਾਈ ਕਰਨਾ, ਪਹਿਲਾਂ ਅਵੇਅਰ ਹੋਣਾ ਵੀ ਤੁਹਾਡੀਆਂ ਨੀਡਸ ਕੀ ਨੇ, ਆਪਦੀਆਂ ਐਜ਼ ਏ ਹਿਊਮਨ ਬੀਇੰਗ, ਐਜ਼ ਏ ਇੰਡੀਵਿਜੂਅਲ, ਤੁਹਾਡੀਆਂ ਨੀਡਸ ਕੀ ਨੇ। ਨੀਡਸ ਇਹ ਨਹੀਂ ਹੈਗੀਆਂ ਵੀ ਫੈਮਿਲੀ ਨੂੰ ਫੀਡ ਕਰਨਾ, ਯੈਸ ਉਹ ਇੰਪੋਰਟੈਂਟ ਨੀਡਸ ਹੈਗੀਆਂ ਨੇ, ਐਜ਼ ਏ ਫੈਮਿਲੀ ਤੁਹਾਡੀ ਰਿਸਪੋਂਸਿਬਿਲਿਟੀ ਹੈਗੀ ਆ, ਪਰ ਜਿਹੜੀ ਤੁਸੀਂ ਆਪਦੇ ਲਈ ਤੁਹਾਨੂੰ ਕਿਹੜੀ ਚੀਜ਼ ਖੁਸ਼ੀ ਦਿੰਦੀ ਆ, ਕਿਹੜੀ ਚੀਜ਼ ਤੁਹਾਨੂੰ ਰਿਲੈਕਸ ਕਰਦੀ ਆ, ਸੋ ਆਈ ਥਿੰਕ ਉਹ ਜ਼ਰੂਰੀ ਆ। ਉਹਦੇ ਲਈ ਆਪਾਂ ਨੂੰ ਸੈਲਫ ਅਵੇਅਰ ਹੋਣਾ ਬਹੁਤ ਜ਼ਰੂਰੀ ਆ। ਜਦੋਂ ਆਪਾਂ ਸੈਲਫ ਅਵੇਅਰਨੈਸ ਦੀ ਗੱਲ ਕਰਦੇ ਹਾਂ, ਉਦੋਂ ਆ ਜਾਂਦਾ ਵੀ ਸੈਲਫ ਅਵੇਅਰ ਹੋਣਾ ਕਿਵੇਂ ਆ ਜੀ, ਕਿਉਂਕਿ ਆਪਾਂ ਟਾਈਮ ਹੀ ਨਹੀਂ ਕੱਢਦੇ ਆਪਾਂ ਨੂੰ ਸੈਲਫ ਅਵੇਅਰ ਹੋਣ ਲਈ। ਸੈਲਫ ਅਵੇਅਰ ਹੋਣਾ ਵੀ ਤੁਸੀਂ ਸੋਚਦੇ ਕੀ ਹੋ, ਕੀ ਥੋਟਸ ਤੁਹਾਡੀਆਂ ਕੀ ਆਉਂਦੀਆਂ ਨੇ, ਇਮੋਸ਼ਨਸ ਕੀ ਨੇ। ਹੁਣ ਆਪਣੇ ਕਹਿੰਦੇ ਆਲਮੋਸਟ ਦਿਨ ਦੇ ਵਿੱਚ 75,000 ਆਪਣੇ ਹਿਊਮਨ ਬੀਇੰਗ ਦੇ ਥਰੂ ਜਾਂਦੀਆਂ ਨੇ, ਜਦੋਂ ਕਿ ਆਪਾਂ ਨੂੰ ਰੀਅਲਾਈਜ਼ ਵੀ ਨਹੀਂ ਹੁੰਦਾ, ਬਿਕਾਜ਼ ਅਨਕੌਂਸ਼ੀਅਸਲੀ ਆਪਾਂ ਹਮੇਸ਼ਾ ਕੁਛ ਨਾ ਕੁਛ ਆਪਣੇ ਦਿਮਾਗ 'ਚ ਚੱਲੀ ਜਾਂਦਾ, ਸੁੱਤੇ ਪਏ ਹਾਂ ਸਬ ਕੌਂਸ਼ੀਅਸਲੀ ਵੀ ਆਪਣੇ ਦਿਨ ਦਾ ਚੀਜ਼ਾਂ ਚੱਲੀ ਜਾਂਦੀਆਂ। ਸੋ ਆਈ ਥਿੰਕ ਉਹ ਥੋਟਸ ਲਈ ਅਵੇਅਰ ਹੋਣਾ, ਅਤੇ ਉਹ ਜਿਹੜੀਆਂ ਫੀਲਿੰਗਸ ਆਉਂਦੀਆਂ, ਚਾਹੇ ਪੋਜ਼ੀਟਿਵ ਆ ਚਾਹੇ ਨੈਗੇਟਿਵ ਆ, ਉਹਦੇ ਨਾਲ ਤੁਹਾਡੀ ਬੋਡੀ 'ਚ ਇਮੋਸ਼ਨਸ ਕਿੱਦਾਂ ਦੇ ਤੁਸੀਂ ਫੀਲ ਕਰਦੇ ਹੋ, ਤੁਸੀਂ ਹੈਪੀ ਹੋ, ਤੁਸੀਂ ਸੈਡ ਹੋ, ਤੁਸੀਂ ਡਿਸਅਪੋਇੰਟਡ ਹੋ, ਤੁਸੀਂ ਵਰੀ ਹੋ ਜਾਂਦੇ ਹੋ, ਤੁਹਾਨੂੰ ਫੀਅਰ ਹੁੰਦਾ, ਜਾਂ ਤੁਸੀਂ ਪਾਸਟ ਬਾਰੇ ਸੋਚਦੇ ਹੋ, ਜਾਂ ਤੁਸੀਂ ਫਿਊਚਰ ਬਾਰੇ ਸੋਚਦੇ ਹੋ। ਸੋ ਆਈ ਥਿੰਕ ਇਨ ਟਿਊਨ ਰਹਿਣਾ ਬੋਡੀ ਦੇ ਲਈ ਬਹੁਤ ਜ਼ਰੂਰੀ ਆ, ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਬੋਡੀ ਫੀਲ ਕੀ ਕਰ ਰਹੀ ਹੈ, ਕਿਹਦੀ ਗੋ ਥਰੂ ਜਾਂਦੇ ਹੋ। ਸੋ ਜਦੋਂ ਤੁਸੀਂ ਉਹ ਚੀਜ਼ਾਂ ਰੈਕੋਗਨਾਈਜ਼ ਕਰੋ, then you can start taking care of yourself, ਕਿ ਮੈਨੂੰ ਡਰ ਲੱਗ ਰਿਹਾ, ਜਾਂ ਮੈਂ ਡਿਸਅਪੋਇੰਟਡ ਹਾਂ, ਜਾਂ ਸੈਡ ਹਾਂ, ਤੇ ਹੁਣ ਮੈਨੂੰ ਇਹਦੇ ਲਈ ਕੀ ਕਰਨਾ ਚਾਹੀਦਾ। ਸੋ ਉਹ ਚੀਜ਼ ਬਹੁਤ ਜ਼ਰੂਰੀ ਹੈ। ਸਾਨੂੰ ਇੱਕ ਟੂਲ ਕਿਟ, ਹੁਣ ਆਪਾਂ ਘਰ ਦੇ ਵਿੱਚ ਰਹਿੰਦੇ ਹਾਂ ਜਦੋਂ ਨੋਰਮਲ, ਹੁਣ ਆਪਾਂ ਨੂੰ ਪਤਾ ਘਰ ਦੇ ਵਿੱਚ ਕਿਤੇ ਧੂੰਆਂ ਨਿਕਲਿਆ, ਚੁੱਲ੍ਹੇ ਤੇ ਅੱਗ ਲੱਗ ਗਈ, ਜਾਂ ਕੁਛ ਹੋ ਗਿਆ, ਬਰਨ ਹੋ ਗਿਆ, ਆਪਾਂ ਨੂੰ ਪਤਾ ਵੀ ਆਪਣੇ ਕੀ ਸਟੈਪ ਕਰਨੇ ਆ। ਜੇ ਆਪਾਂ ਨੂੰ ਪਤਾ ਵੀ ਜਾਂ ਤਾਂ ਆਪਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨੀ ਹੈ, ਜੇ ਨਹੀਂ ਕੰਟਰੋਲ 'ਚ ਹੁੰਦੀ, ਜੇ ਫਾਇਰ ਐਕਸਟਿੰਗੁਇਸ਼ਰ ਆ ਘਰੇ ਤਾਂ ਉਹਦੇ ਨਾਲ ਬੁਝਾਉਣੀ ਆ, ਨਹੀਂ ਆਪਾਂ ਨੂੰ ਪਤਾ ਵੀ 911 ਕਾਲ ਕਰਨੀ ਹੈ ਤੇ ਬਾਹਰ ਨਿਕਲਣਾ, ਆਪਾਂ ਨੂੰ ਸਾਰੇ ਸਟੈਪ ਪਤਾ।
ਹੁਣ ਜਦੋਂ ਆਪਣੀ ਬੋਡੀ ਦੇਖੋ, ਮਨ ਦੇ ਵਿੱਚ ਜਾਂ ਤੁਹਾਡੇ ਦਿਮਾਗ 'ਚ ਖਲਬਲੀ ਮੱਚੀ ਹੋਈ ਆ, ਤੁਸੀਂ ਅਪਸੈਟ ਹੋ, ਤੁਹਾਡਾ ਰੋਣੇ ਹੋ, ਤੁਸੀਂ ਕਈ ਵਾਰੀ ਸਟ੍ਰੈਸ 'ਚੋਂ, ਐਂਗਜ਼ਾਇਟੀ 'ਚੋਂ, ਪੈਨਿਕ ਅਟੈਕ 'ਚੋਂ, ਆਪਣੇ ਕੋਲ ਟੂਲ ਨਹੀਂ ਹੈਗੇ ਵੀ ਆਪਾਂ ਨੂੰ ਕਿਹੜੇ ਸਟੈਪ ਲੈਣ ਦੀ ਲੋੜ ਆ। ਆਈ ਥਿੰਕ ਦੈਟਸ ਅਬਾਊਟ ਸੈਲਫ ਕੇਅਰ, ਸੈਲਫ ਅਵੇਅਰਨੈਸ। ਉਹਨਾਂ ਚੀਜ਼ਾਂ ਨੂੰ ਆਪਾਂ ਨੂੰ ਇੰਪੋਰਟੈਂਸ ਦੇਣੀ ਬਹੁਤ ਜ਼ਰੂਰੀ ਆ। ਫਿਗਰ ਇਟ ਆਊਟ ਕਰਨਾ, ਹਰੇਕ ਦੀ ਯੂਨੀਕ ਪਰਸਨੈਲਿਟੀ ਹੈ। ਤੁਹਾਡੇ ਲਈ ਸ਼ਾਇਦ ਸੈਲਫ ਕੇਅਰ ਕੋਈ ਹੋਰ ਚੀਜ਼ ਹੋਵੇ, ਮੇਰੇ ਲਈ ਹੋਰ ਹੋਊ, ਤੀਜੇ ਬੰਦੇ ਲਈ ਕੁਛ ਹੋਰ ਹੋਊਗੀ। ਸੋ ਯੂ ਫਿਗਰ ਇਟ ਆਊਟ ਵਟ ਗਿਵਸ ਯੂ ਰਿਲੈਕਸੇਸ਼ਨ, ਕਿਹੜੀਆਂ ਚੀਜ਼ਾਂ ਦੀ ਤੁਹਾਨੂੰ ਲੋੜ ਆ। ਬਿਗ ਪਾਰਟ ਇਜ਼ ਕਿ ਮੈਂਟਲ ਵੈਲ ਬੀਇੰਗ ਔਰ ਆਪਣੀ ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਐਂਡ ਆਈ ਆਲਸੋ ਗੈਟ ਉਹਨਾਂ ਲੋਕਾਂ ਦੀ ਗੱਲ ਵੀ ਕਿ ਕਹਿੰਦੇ ਲੈ ਮਰਨ ਨੂੰ ਤਾਂ ਵੇਲ ਹੈਗਾ ਨਹੀਂ, ਇਹ ਕਹਿੰਦੇ ਜਿਮ ਜਾਓ ਹੈ। ਮੈਂ ਕਿਹਾ ਵੀ ਇਹ ਇੰਨੀ ਸਟੇਟਮੈਂਟ ਹੀ ਕਿਸੇ ਦੀ ਸ਼ੋਅ ਕਰਦੀ ਆ ਕਿ ਉਹ ਆਪਣੀ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਦਬਾਅ ਜਾਂ ਉਲਝਣਾਂ ਦੇ ਤਹਿਤ ਗੁਜ਼ਰ ਰਹੇ ਨੇ, ਜਿਹਦੇ ਕਰਕੇ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਆਪਣੇ ਜੋਗਾ ਵੀ ਟਾਈਮ ਨਹੀਂ ਕੱਢ ਸਕਦਾ ਜਾਂ ਕੱਢ ਸਕਦੀ। ਬਿਲਕੁਲ, ਹਾਂਜੀ। ਇਹ ਤਾਂ ਆਮ ਹੀ ਸੁਣਨ ਨੂੰ ਮਿਲਦੀ ਗੱਲ। ਬੰਦਾ ਕਹਿੰਦਾ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਤਾਂ ਕੰਮ 'ਤੇ ਜਾਣਾ, ਬੱਚਿਆਂ ਨੂੰ ਸਕੂਲ ਛੱਡਣਾ, ਜਾਂ ਕੋਈ ਵੀ ਆ ਬੰਦੇ ਆ ਉਹ ਕਹਿੰਦੇ ਬਾਹਰ ਕੰਮ 'ਤੇ ਜਾਣਾ, ਸਾਡੇ ਕੋਲ ਟਾਈਮ ਨਹੀਂ ਹੈਗਾ। which is true, our lives are busy, but at the same time priority ਕੀ ਆ। ਜੇ ਲਾਈਫ ਨੂੰ ਆਪਾਂ ਮਿਲੀ ਆ, ਇਟਸ ਅ ਬਲੈਸਿੰਗ। ਐਂਡ ਆਪਣੀ ਲਾਈਫ ਦੇ ਵਿੱਚ ਉਤਾਰ ਚੜ੍ਹਾਅ ਵੀ ਆਉਣੇ ਆ। ਸੋ ਆਈ ਥਿੰਕ ਇਟਸ ਇੰਪੋਰਟੈਂਟ ਟੂ ਟੇਕ ਕੇਅਰ ਆਫ ਦਿਸ ਬੋਡੀ ਕਿ ਆਪਾਂ ਫੁੱਲਫਿਲ ਫੀਲ ਕਰ ਸਕੀਏ। ਐਂਡ ਆਫ ਦਾ ਡੇ ਆਪਾਂ ਨੂੰ ਕੋਈ ਅਕੰਪਲਿਸ਼ ਹੋਣ ਦੀ ਫੀਲਿੰਗ ਆਵੇ, ਆਪਾਂ ਨੂੰ ਖੁਸ਼ੀ ਮਿਲੇ ਵੀ ਅੱਜ ਕੁਛ ਆਪਾਂ ਕੀਤਾ ਜਾਂ ਆਪਦੇ ਲਈ ਵੀ ਕੀਤਾ। ਬਿਕੋਜ਼ ਤੁਸੀਂ ਦੂਜਿਆਂ ਨੂੰ ਵੀ ਖੁਸ਼ੀਆਂ ਵੰਡਦੇ ਹੋ। ਬਿਕੋਜ਼ ਇਫ ਯੂ ਕਮ ਹੋਮ ਹੈਪੀ ਦੈਨ everybody is happy। ਜੇ ਹੁਣ ਤੁਸੀਂ ਥੱਕੇ ਟੁੱਟੇ, ਫਰਸਟ੍ਰੇਟਡ ਹੋਏ ਵੀ ਮੈਂ ਤਾਂ ਸਾਰਾ ਦਿਨ ਕੰਮ 'ਚ ਹੀ ਲੱਗੇ ਰਹਿੰਦੇ, then everybody like you're miserable and then everybody just pay the price। ਸਾਰੇ ਵੀ ਬੱਚਿਆਂ ਤੇ ਵੀ ਖਿੱਚਦੇ ਆ, ਸਪੈਸ਼ਲੀ ਆਪਾਂ ਆਪਣੇ ਕਮਿਊਨਿਟੀ ਦੇ ਵਿੱਚ ਆਪਾਂ ਬੱਚਿਆਂ ਤੇ ਗੁੱਸਾ ਕੱਢ ਦਿੰਦੇ ਹਾਂ, ਕਿਉਂਕਿ ਕਈ ਵਾਰੀ ਵੱਡਿਆਂ ਤੇ ਆਪਾਂ ਕੱਢ ਨਹੀਂ ਸਕਦੇ ਤੇ ਬੱਚਿਆਂ ਤੇ ਪੇਰੈਂਟਸ ਗੁੱਸਾ ਕੱਢ ਲੈਂਦੇ ਆ, ਰਾਈਟ। ਸੋ ਇਹ ਚੀਜ਼ਾਂ ਕਾਫੀ ਇੰਪੋਰਟੈਂਟ ਆ ਵੀ ਤੁਸੀਂ ਆਪਣੀ ਮੈਂਟਲ ਵੈਲ ਬੀਇੰਗ ਲਈ ਥੋੜ੍ਹਾ ਜਿਹਾ ਟਾਈਮ ਕੱਢੋ। ਇਟ ਡਜ਼ਨਟ ਹੈਵ ਟੂ ਬੀ, ਆਪਾਂ ਛੋਟੇ ਸਟੈਪ ਵੀ ਚੱਕ ਸਕਦੇ ਹਾਂ ਵੀ ਘੰਟਾ ਹੀ ਜਿਮ 'ਚ ਲਾਉਣਾ। ਮੇ ਬੀ ਡੂ 2 times a week or 3 times, start small, right। ਕੋਈ ਅੱਧਾ ਘੰਟਾ, ਕੋਈ ਯੋਗਾ ਕਲਾਸ, ਕੋਈ ਕੁਛ ਵੀ ਫਿਜ਼ੀਕਲ ਐਕਟੀਵਿਟੀ ਇਜ਼ ਸੋ ਇੰਪੋਰਟੈਂਟ ਈਵਨ ਫॉर ਮੈਂਟਲ ਵੈਲ ਬੀਇੰਗ। ਹਾਂਜੀ। ਸੋ ਥੋੜ੍ਹੇ ਜਿਹੇ ਹੋਰ ਅਸੀਂ ਢੰਗ ਤਰੀਕੇ ਵੇਜ਼ ਡਿਸਕਸ ਕਰੀਏ ਟੂ ਟੇਕ ਕੇਅਰ ਆਫ ਯੋਰਸੈਲਫ। ਆਪਣਾ ਖਿਆਲ ਅਸੀਂ ਕਿਵੇਂ ਰੱਖੀਏ? ਜਦੋਂ ਆਪਾਂ ਆਪਣੇ ਖਿਆਲ ਦੀ ਗੱਲ ਕਰਦੇ ਹਾਂ, ਮੈਂ ਹਮੇਸ਼ਾ ਇਹ ਕਹਿੰਦੀ ਹੁੰਦੀ ਹਾਂ ਵੀ ਸਵੇਰੇ ਜਦੋਂ ਆਪਾਂ ਉੱਠਦੇ ਹਾਂ ਨਾ, ਪਹਿਲਾਂ ਇਹ ਸੋਚੋ ਆਪਦੇ ਬੋਡੀ ਨਾਲ ਇਨਟਿਊਨ ਹੋਵੇ, ਹਾਊ ਡੂ ਆਈ ਵਾਂਟ ਮਾਈ ਡੇ ਟੂ ਲੁੱਕ ਲਾਈਕ ਟੁਡੇ। ਕਿੱਦਾਂ ਦਾ ਦਿਨ ਹੋਣਾ ਚਾਹੀਦਾ। ਮੈਂ ਆਪਦਾ ਦਿਨ ਪ੍ਰੋਡਕਟਿਵ ਬਣਾਉਣਾ, ਜਾਂ ਮੈਨੂੰ ਅੱਜ ਅਕੰਪਲਿਸ਼ ਕਰਨਾ, ਆਪਦੇ ਲਈ ਮੈਂ ਕੀ ਕਰਨਾ। ਫੈਮਿਲੀ ਦੀਆਂ ਰਿਸਪੋਂਸੀਬਿਲਿਟੀਆਂ ਤਾਂ ਆਪਣੀ ਲਾਈਨ ਲੱਗੀ ਹੁੰਦੀ, ਆਪਾਂ ਨੂੰ ਪਤਾ ਵਾ, ਜਾਂ ਕੰਮ ਦੀਆਂ ਰਿਸਪੋਂਸੀਬਿਲਿਟੀਆਂ ਵਰਕ ਰਿਲੇਟਡ ਹੁੰਦੀਆਂ ਨੇ, ਹੈ ਨਾ। ਸੋ ਆਈ ਥਿੰਕ ਸਵੇਰੇ ਜਦੋਂ ਆਪਾਂ ਸੋਚ ਲੈਂਦੇ ਹਾਂ, ਦੈਨ ਯੂ ਸੈਟ ਦ ਟਿਊਨ ਕਿ ਆਈ ਐਮ ਗੋਇੰ ਟੂ stay positive today। Just saying some affirmations in the morning, it makes a huge difference during the daytime। ਕਈ ਵਾਰੀ ਕਿਸੇ ਲਈ ਕੁਛ ਵਰਕ ਕਰਦਾ, ਕੋਈ ਸਟਿੱਕੀ ਨੋਟ ਤੁਸੀਂ ਆਪਦੇ ਬਾਥਰੂਮ ਮਿਰਰ ਤੇ ਲਾ ਲਓ ਤੇ 4-5 ਚੀਜ਼ਾਂ ਲਿਖ ਲਓ। ਤੇ ਸਵੇਰੇ ਬਰਸ਼ ਕਰਦੇ ਤੁਹਾਨੂੰ ਪੜ੍ਹਨ ਦੀ ਵੀ ਲੋੜ ਨਹੀਂ, ਕੁਛ ਫੋਨ ਤੇ ਜਾਣ ਦੀ ਲੋੜ ਨਹੀਂ, ਉਹਨਾਂ ਨੂੰ ਤੁਸੀਂ ਬਸ ਰੀਡ ਕਰਨਾ। It makes a huge difference। I'm going to stay positive today, I'm going to do this, ਜਾਂ 5 ਮਿੰਟ ਜਾਂ 10 ਮਿੰਟ ਸਟ੍ਰੈਚਸ ਹੀ ਕਰ ਲਓ, anything। ਸੋ ਉਹਦੇ ਲਈ ਜਿਵੇਂ ਫਿਜ਼ੀਕਲ ਐਕਟੀਵਿਟੀ ਤਾਂ ਫੋਰਸ ਜਿਵੇਂ ਆਪਾਂ ਗੱਲ ਕਰ ਹੀ ਲਈ ਹੈ। ਨੰਬਰ 2 ਤੇ ਗੁੱਡ ਫੂਡ, ਨਿਊਟ੍ਰੀਸ਼ੀਅਸ ਫੂਡ। ਹੁਣ ਕਈ ਆਪਾਂ ਕਹਿ ਦਿੰਦੇ ਹਾਂ ਵੀ ਜਿਹੜੀ ਬੋਡੀ 'ਚ ਆਪਾਂ ਚੀਜ਼ ਪਾਉਂਦੇ, ਦੈਟਸ ਹਾਊ ਵੀ ਫੀਲ। ਹੁਣ ਆਪਾਂ ਨੂੰ ਪਤਾ ਥੋੜ੍ਹਾ ਜਿਹਾ ਜ਼ਿਆਦਾ ਕਾਰਬ ਵਾਲਾ, ਸ਼ੂਗਰ ਵਾਲਾ, ਫਰਾਈਡ ਫੂਡ ਖਾ ਲਈ, ਆਪਣਾ ਬ੍ਰੇਨ ਫੌਗੀ ਹੋ ਜਾਂਦਾ, ਆਪਣੀ ਕਲੀਅਰ ਥਿੰਕਿੰਗ ਨਹੀਂ ਹੁੰਦੀ। ਸੋ ਉਹ ਵੀ ਚੀਜ਼ ਜ਼ਰੂਰੀ ਹੈ ਵੀ ਬੋਡੀ 'ਚ ਟਰਾਈ ਕਰੀਏ ਹੌਲੀ ਹੌਲੀ ਹੈਲਥੀ ਫੂਡ ਪਾਉਣ ਦੀ, ਐਂਡ ਸੀ ਦ ਡਿਫਰੈਂਸ, ਫੀਲ ਦ ਡਿਫਰੈਂਸ। ਕਿਵੇਂ ਤੁਸੀਂ ਡਿਫਰੈਂਸ ਫੀਲ ਕਰਦੇ ਹੋ ਉਹਦਾ। ਇਫ ਯੂ ਗੋ ਫॉर ਐਕਸਰਸਾਈਜ਼, ਸੀ ਹਾਊ ਯੂ ਫੀਲ ਦ ਡੇ। ਉਹ ਜਿਹੜੀ ਫੀਲਿੰਗ ਐਕਚੁਅਲੀ ਉਹ ਤੁਹਾਨੂੰ ਮੋਟੀਵੇਟ ਕਰੂਗੀ ਦੁਬਾਰਾ ਜਾਣ ਲਈ, second day or third day। So I think it's more in tune with your body, how you feel। Physical activity ਨਾਲ, nutritious food ਨਾਲ, ਜਾਂ ਤੁਸੀਂ ਜੇ ਤੁਸੀਂ ਕੁਛ ਲਾਈਕ ਕਰਦੇ ਹੋ ਫਰੈਂਡ ਦੇ ਨਾਲ ਬਾਹਰ ਵਾਕ ਤੇ ਜਾਣਾ ਜਾਂ ਕਾਫੀ ਤੇ ਜਾਣਾ। Having some social connection, social support is so important for your self care। ਕਈ ਵਾਰੀ ਬਹੁਤ ਲੋਕ ਆਈਸੋਲੇਟਡ ਫੀਲ ਕਰਦੇ ਆ, ਰਾਈਟ। ਉਹਦੇ ਨਾਲ ਉਦੋਂ ਵੀ ਜ਼ਿਆਦਾ ਮੈਂਟਲ ਹੈਲਥ ਥੋੜ੍ਹੀ ਖਰਾਬ ਹੋ ਜਾਂਦੀ ਆ। ਟੂ ਰੈਕੋਗਨਾਈਜ਼ ਗੁੱਡ ਪੀਪਲ ਇਨ ਯੂਰ ਲਾਈਫ, who you can trust, who you can vent out without any judgment।
ਰੈਕੋਗਨਾਈਜ਼ ਦੈਟ ਸਪੋਰਟ ਸਿਸਟਮ। ਕੌਣ ਆ ਮੇਰੇ ਆਲੇ ਦੁਆਲੇ, ਗਿਣ ਕੇ ਦੇਖੋ। ਕਈ ਵਾਰੀ ਮੈਂ ਪੁੱਛਦੀ ਹੁੰਦੀ ਕਿਸੇ ਨੂੰ, ਪੁੱਛੋ ਵੀ ਕਿੰਨੇ ਕੁ ਲੋਕ ਆ ਤੁਹਾਡੇ ਕੋਲੇ ਵੀ ਜਿਨ੍ਹਾਂ ਨੂੰ ਤੁਸੀਂ ਕਾਊਂਟ ਕਰ ਸਕਦੇ ਹੋ। ਇਟਸ ਹਾਰਡ ਫॉर ਪੀਪਲ। ਉਹ ਕਹਿੰਦੇ ਕਈ ਵਾਰੀ ਅਸੀਂ ਟਰਸਟ ਨਹੀਂ ਕਰ ਸਕਦੇ। ਸੋ ਇਟਸ ਗੁੱਡ ਟੂ ਹੈਵ ਕਨੈਕਸ਼ਨਸ, ਗੋ ਆਊਟ, ਮੀਟ ਨਿਊ ਪੀਪਲ, ਫਾਈਂਡ ਗੁੱਡ ਕਨੈਕਸ਼ਨਸ, ਔਰ ਇਫ ਯੂ ਹੈਵ that's a very good blessing. ਕੁਛ ਵੀ ਸਟਰਗਲ ਕਰਦੇ ਹੋ then you can go out to them and then get that support in your rough or ਜਦੋਂ ਤੁਸੀਂ ਔਖੇ ਟਾਈਮ ਚੋਂ ਨਿਕਲਦੇ ਹੋ। ਇਹ ਸੈਲਫ ਲਵ ਟਾਈਮ ਆਪਣੇ ਆਪ ਨੂੰ ਦੇਣਾ ਜ਼ਰੂਰੀ ਹੈ। ਪੈਂਪਰ ਯੋਰਸੈਲਫ, ਇਹ ਜ਼ਰੂਰੀ ਹੈ। ਬਿਲਕੁਲ, ਇਹ ਪੈਂਪਰਿੰਗ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਮੈਂ ਆਪਾਂ ਆਪਦੀ ਨਹੀਂ ਟੇਕ ਕੇਅਰ ਕਰਦੇ। ਕਈ ਵਾਰੀ ਮੈਂ ਜਿਵੇਂ ਆਪਦੀ ਐਗਜ਼ਾਮਪਲ ਦਿੰਦੀ ਹਾਂ, ਇਟ ਟੇਕ ਓਵਰ ਦ ਈਅਰਸ ਨਾਓ, ਲਾਈਕ ਯੂ ਸਟਾਰਟਡ ਹਾਊ ਇੰਪੋਰਟੈਂਟ ਇਟ ਇਜ਼, ਬਿਕਾਜ਼ ਆਪਾਂ ਨੂੰ ਅਵੇਅਰਨੈਸ ਨਹੀਂ ਸੀਗੀ, ਰਾਈਟ। ਪੈਂਪਰ ਕਿਸੇ ਤਰੀਕੇ ਨਾਲ ਵੀ ਕਰ ਸਕਦੇ ਹੋ। ਇਟ ਕੈਨ ਬੀ ਈਵਨ ਸਿਟਿੰਗ 10 minutes ਬਾਈ ਯੋਰਸੈਲਫ, ਹੈਵਿੰਗ ਅ ਕੱਪ ਆਫ ਕਾਫੀ। ਆ ਸਨੋਈ ਡੇ ਤੇ ਵਿੰਡੋ ਵੱਲ ਬਾਹਰ ਕਾਰਾਂ ਦੇਖੋ ਜਿਵੇਂ ਆਪਾਂ ਦੇਖ ਰਹੇ ਹਾਂ, ਦੈਟਸ ਆਲਸੋ ਅ ਸੈਲਫ ਟਾਈਮ। ਇਟ ਕੈਨ ਬੀ ਗੋਇੰਗ ਆਊਟ ਫॉर ਅ ਮੂਵੀ, ਵਾਚਿੰਗ ਯੋਰ ਫੇਵਰਟ ਸ਼ੋ, ਰਾਈਟ। ਸੋ ਡਿਫਰੈਂਟ ਚੀਜ਼ਾਂ ਜਿਹੜੀ ਵੀ ਤੁਹਾਨੂੰ ਫਿਗਰ ਆਊਟ ਕਰਦੇ ਹੋ ਤੁਸੀਂ ਵੀ, ਹਾਂ ਇਹਦੇ ਨਾਲ ਆਈ ਫੀਲ ਗੁੱਡ ਅਬਾਊਟ ਇਟ, ਐਂਡ ਦੈਨ ਟੈਲ ਯੂਰ ਫੈਮਿਲੀ ਮੈਂਬਰਸ, you know, I need that time, you know, I will be more happy, I will be more content ਜੇ ਮੈਨੂੰ ਤੁਸੀਂ ਦੱਸੋਗੇ। ਕਈ ਵਾਰੀ ਆਪਾਂ ਕਹਿੰਦੇ ਵੀ ਮੈਨੂੰ ਇਹ ਚਾਹੀਦਾ, ਪਰ ਆਪਾਂ ਦੂਜੇ ਨੂੰ ਦੱਸਦੇ ਨਹੀਂ, ਕਿਸੇ ਨੂੰ ਪਤਾ ਨਹੀਂਗਾ ਵੀ ਤੁਹਾਡੀ ਨੀਡਸ ਕੀ ਨੇ। ਸੋ ਜੇ ਆਪਾਂ ਆਪਦੇ ਸਪਾਊਸ ਨਾਲ ਜਾਂ ਬੱਚਿਆਂ ਨਾਲ ਜਾਂ ਫੈਮਿਲੀ ਮੈਂਬਰਾਂ ਨਾਲ ਕਵਾਂਗੇ, then you know they give you a space ਕਿ ਹਾਂ ਵੀ ਨਹੀਂ ਇਹਨੂੰ ਚਾਹੀਦਾ, and she's more happy if she goes to the gym, or if she, you know, if she go out for a friend for a coffee in a week or once a month, whatever it can be, ਹੈ ਨਾ। ਬਿਲਕੁਲ। ਜਿੱਦਾਂ ਤੁਸੀਂ ਕਿਹਾ 10 minutes ਹੀ ਬਹਿਣਾ, ਤੇ ਦੱਸ ਦਿਓ। ਹੁਣ ਅਸੀਂ ਕੰਮ ਕਰਦੇ ਹਾਂ, ਕਿਸੇ ਵੀ ਜੌਬ ਪਲੇਸ ਤੇ ਅਸੀਂ ਜਾਂਦੇ ਹਾਂ, ਸਾਨੂੰ ਅੱਧੇ ਘੰਟੇ ਦੀ ਬ੍ਰੇਕ ਮਿਲਦੀ ਹੈ, 15 minutes ਦੀਆਂ ਕਾਫੀ ਬ੍ਰੇਕਸ ਮਿਲਦੀਆਂ। ਤੇ ਜੇ ਅਸੀਂ ਆਪਣੇ ਪਰਿਵਾਰ ਦੇ ਵਿੱਚ ਹਾਂ, ਤੇ ਉਹ ਵੀ ਕਿੰਨੇ ਵੱਡੇ ਕੰਮ ਹੈ ਜਿਹੜੇ ਅਸੀਂ ਕਰ ਰਹੇ ਹਾਂ, ਤੇ ਉਹਦੇ 'ਚ ਵੀ 10 ਮਿੰਟਾਂ ਦੀਆਂ ਬ੍ਰੇਕ ਕੋਈ ਵੱਡੀ ਐਕਸਪੈਕਟੇਸ਼ਨ ਨਹੀਂ ਹੈਗੀ। ਬਿਲਕੁਲ ਨਹੀਂ ਹੈਗੀ। ਹਾਂਜੀ, ਬਿਲਕੁਲ ਬਹੁਤ ਜ਼ਰੂਰੀ ਹੈ। ਆਈ ਥਿੰਕ ਸੈਟਿੰਗ ਅਪ ਬਾਉਂਡਰੀਜ਼, ਇਹ ਵੀ ਸੈਲਫ ਕੇਅਰ ਦਾ ਬਹੁਤ ਵੱਡਾ ਪਾਰਟ ਆ, ਜਿਹੜਾ ਕਿ ਆਪਣੇ ਕਮਿਊਨਿਟੀ ਤੇ ਕਲਚਰ ਦੇ ਵਿੱਚ ਆਪਾਂ ਨੂੰ ਬਹੁਤ ਘੱਟ ਮਿਲਦਾ ਦੇਖਣ ਨੂੰ। ਕਿਉਂਕਿ ਬਾਉਂਡਰੀਜ਼ ਸੈਟ ਅਪ ਕਰਕੇ ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਨੂੰ, ਇਟਸ ਮੋਰ ਫॉर ਯੂਰ ਓਨ ਸੈਲਫ। ਕਿਸੇ ਲਈ ਨਹੀਂ ਤੁਸੀਂ ਕਹਿੰਦੇ ਵੀ ਤੁਸੀਂ ਮੈਨੂੰ ਇਹ ਨਾ ਕਰਿਓ ਜਾਂ ਮੈਨੂੰ ਆਹ ਨਹੀਂ ਪਸੰਦ। ਇਟਸ ਫॉर ਮੋਰ ਯੂਰ ਓਨ ਮੈਂਟਲ ਹੈਲਥ ਐਂਡ ਸੈਲਫ ਕੇਅਰ, ਕਿ ਯੂ ਨੋ ਵਟ ਇਜ਼ ਐਕਸੈਪਟਡ ਟੂ ਯੂ, ਕਿਹੜੀ ਚੀਜ਼ ਤੁਹਾਡੇ ਲਈ ਐਕਸੈਪਟਡ ਆ, ਕਿਹੜੀ ਨਹੀਂ ਹੈਗੀ। ਕਈ ਵਾਰੀ ਪੀਪਲ ਵਾਕ ਆਲ ਓਵਰ ਯੂ, ਰਾਈਟ। ਜਦੋਂ ਤੁਸੀਂ ਪੀਪਲ ਐਡਵਾਂਟੇਜ ਲੈਣਾ ਸ਼ੁਰੂ ਕਰ ਦਿੰਦੇ ਆ ਤੁਹਾਡਾ, ਜਦੋਂ ਤੁਹਾਨੂੰ ਪਤਾ ਵੀ ਇਹ ਨਹੀਂ ਤਾਂ ਕਿਸੇ ਗੱਲ ਲਈ ਜਵਾਬ ਹੀ ਨਹੀਂ ਦੇਣਾ। Sometimes you're a nice person, you're compassionate, you want to be helpful, which is great, you know, ਪਰ ਕਈ ਵਾਰੀ ਫੋਰ ਐਗਜ਼ਾਮਪਲ ਕਿਸੇ ਤੋਂ ਰਾਈਡ ਲੈਣੀ ਹੈ, ਕਿਸੇ ਕੋਲ ਕਾਰ ਨਹੀਂ ਹੈਗੀ, ਜੇ ਉਹ ਬੰਦਾ ਹੁਣ ਰੋਜ਼ ਹੀ ਤੁਹਾਨੂੰ ਫੋਨ ਕਰਕੇ ਕਵੇ, ਪਰ ਤੁਹਾਨੂੰ ਯੂ ਹੈਪੀ ਟੂ ਗਿਵ ਦ ਰਾਈਡ, ਪਰ ਇੱਕ ਦਿਨ ਸ਼ਾਇਦ ਉਹ ਆ ਜੇ ਜਦੋਂ ਤੁਸੀਂ ਲੱਗਦਾ ਵੀ ਨੋ ਹੁਣ ਮੈਨੂੰ ਦੇਣੀ ਪੈਣੀ ਹੈ, ਬਿਕਾਜ਼ ਯੂ ਵਾਂਟ ਟੂ ਪਲੀਜ਼ ਦੈਟ ਪਰਸਨ, ਤੁਹਾਨੂੰ ਫੀਲ ਬੈਡ ਹੁੰਦਾ। ਪਰ ਆਈ ਥਿੰਕ ਇਟਸ ਇੰਪੋਰਟੈਂਟ ਫੋਰ ਐਗਜ਼ਾਮਪਲ ਟੂ ਸੈਟ ਦੈਟ ਬਾਉਂਡਰੀ, ਯੂ ਨੋ, ਆਮ ਹੈਪੀ ਟੂ ਗਿਵ ਯੂ ਰਾਈਡ ਵੈਨ ਯੂ ਨੀਡ ਇਟ, ਪਰ ਮੈਥੋਂ ਐਵਰੀ ਡੇ ਨਹੀਂ ਦੇ ਹੋਣੀ, ਰਾਈਟ। ਸੋ ਇਨ ਅ ਰਿਸਪੈਕਟਫੁਲ ਮੈਨਰ, I think setting up boundaries is very, very important. ਹਰਪ੍ਰੀਤ ਜੀ, ਹੁਣ ਨੈਕਸਟ ਜਿਹੜੀ ਗੱਲ ਕਰੀਏ ਕਿ ਹਾਊ ਡੂ ਯੂ ਇਨਸ਼ੋਰ ਕਿ ਅਸੀਂ ਆਪਣੇ ਵੈਲ ਬੀਇੰਗ ਲਈ ਕੁਝ ਗੋਲਸ ਜਿਹੜੇ ਆ ਉਹ ਬਣਾ ਕੇ ਚੱਲੀਏ ਔਰ ਅਸੀਂ ਉਹਨਾਂ ਲਈ ਕਮਿਟਡ ਰਹੀਏ। ਹਾਂਜੀ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਹੁੰਦਾ, ਹੁਣ ਅੱਜ ਆਪਣਾ ਇੱਥੇ ਗੱਲਬਾਤ ਕਰ ਰਹੇ ਹਾਂ, ਆਪਾਂ ਸੁਣ ਲੈਂਦੇ ਹਾਂ, ਆਪਾਂ ਨੂੰ ਲੱਗਦਾ ਵੀ ਨਹੀਂ ਆਪਾਂ ਕਰਨੀ ਆ, ਪਰ ਆਪਾਂ ਦੈਨ ਵੀ ਫਾਲ ਅਪਾਰਟ, ਰਾਈਟ, ਐਂਡ ਦੈਨ ਆਪਾਂ ਫਿਰ ਉਹੀ ਡੇਲੀ ਰੂਟੀਨ 'ਚ ਚਲੇ ਜਾਂਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਤੁਹਾਡੀ ਕਲੀਅਰ ਇੰਟੈਂਸ਼ਨਸ ਹੋਣੀਆਂ ਚਾਹੀਦੀਆਂ ਨੇ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਆਪਦੀ ਮੈਂਟਲ ਵੈਲਬੀਇੰਗ ਦੀ ਟੇਕ ਕੇਅਰ ਕਰਨੀ ਆ। ਹੁਣ ਸਵੇਰੇ ਆਪਾਂ ਉੱਠਦੇ ਹਾਂ, ਬਰੱਸ਼ ਕਰਦੇ ਹਾਂ, ਰੈਡੀ ਹੁੰਦੇ ਹਾਂ, ਨਹਾਉਂਦੇ ਹਾਂ, ਧੋਂਦੇ ਹਾਂ, ਰਾਈਟ, ਕੰਮ 'ਤੇ ਜਾਂਦੇ ਹਾਂ, ਸਾਰਾ ਕੁਛ ਕਰਦੇ ਹਾਂ, ਖਾਂਦੇ ਪੀਂਦੇ ਹਾਂ, ਉਹ ਆਪਾਂ ਫਿਜ਼ੀਕਲ ਹੈਲਥ ਦੀ ਆਪਣੀ ਟੇਕ ਕੇਅਰ ਹੋ ਰਹੀ ਆ। ਕਲੀਅਰ ਇੰਟੈਂਸ਼ਨ ਦੇਖੋ ਆਪਦੀ ਮੈਂਟਲ ਹੈਲਥ ਲਈ ਤੁਸੀਂ ਕੀ ਕਰ ਰਹੇ ਹੋ। ਇਟ ਕੈਨ ਬੀ once a week, ਇਟ ਕੈਨ ਬੀ twice a week, ਇਟ ਕੈਨ ਬੀ ਛੋਟੇ ਗੋਲਸ ਤੋਂ ਸ਼ੁਰੂ ਕਰ ਲਓ, ਚਾਹੇ ਕੁਛ ਵੀ ਹੈ, ਪਰ ਫਿਗਰ ਆਊਟ ਕਰ ਲਓ ਵੀ ਤੁਹਾਨੂੰ ਕਰਨਾ ਕੀ ਹੈ, ਰਾਈਟ। ਸਟਾਰਟ ਸਮੋਲ। ਸੋ ਜਿਹੜੀ ਚੇਂਜ ਆ ਮੈਨੇਜੇਬਲ ਆ, ਇਹ ਨਹੀਂ ਹੈਗਾ ਵੀ ਆਪਾਂ, ਮੈਨੂੰ ਪਤਾ ਜਿਵੇਂ ਹੁਣ ਆਪਾਂ ਕਹਿੰਦੇ ਹਾਂ ਵੀ ਲਾਈਫ ਦੇ ਵਿੱਚ ਆਪਾਂ ਬਿਜ਼ੀ ਹੁੰਦੇ ਹਾਂ, ਪਰ it is possible to get some time for yourself too. 10 minutes, 15 minutes, ਹੌਲੀ ਹੌਲੀ ਉਹ ਜਿਹੜੀ ਸੈਲਫ ਕੇਅਰ ਦੀਆਂ ਜੋ ਵੀ ਚੀਜ਼ਾਂ ਤੁਹਾਡੇ ਲਈ ਵਰਕ ਕਰਦੀਆਂ ਨੇ, ਉਹਨੂੰ ਆਪਾਂ ਡੇਲੀ ਰੂਟੀਨ ਦੇ ਵਿੱਚ ਪਾਓ, ਅਤੇ ਫਿਰ ਆਪਦੀ ਪ੍ਰੋਗਰੈਸ ਦੇਖੋ। ਆਪਦੇ ਆਪ ਨਾਲ ਹਰੇਕ ਸੰਡੇ 5-10 ਮਿੰਟ ਜਿੱਦਣ ਛੁੱਟੀ ਹੈ, ਦੇਖੋ ਵੀ ਮੇਰਾ ਵੀਕ ਕਿੱਦਾਂ ਦਾ ਸੀ, ਹਾਊ ਡਿਡ ਆਈ ਫੀਲ,
ਮੇਰੀ ਕਿਵੇਂ ਫੀਲਿੰਗ ਸੀ, what did I do for my physical health, ਮੈਂ ਆਪਦੀ ਮੈਂਟਲ ਹੈਲਥ ਲਈ ਕੀ ਕੀਤਾ, ਆਪਦੀ ਸੈਲਫ ਕੇਅਰ ਲਈ ਕੀ ਕੀਤਾ। ਇਫ ਯੂ ਕੈਨ ਰਾਈਟ ਡਾਊਨ ਦੈਟਸ ਸਭ ਦ ਬੈਸਟ। ਕਈ ਲੋਕ ਕਹਿ ਦਿੰਦੇ ਆ ਵੀ ਆਪਾਂ ਕਹਿ ਦਿੰਦੇ ਹਾਂ ਜਰਨਲ ਲਿਖਣਾ ਚਾਹੀਦਾ ਜਾਂ ਰਾਈਟ ਡਾਊਨ ਕਰਨਾ ਚਾਹੀਦਾ, ਨਹੀਂ ਟਾਈਮ ਲੱਗਦਾ। ਫੋਨ 'ਤੇ ਨੋਟਸ ਦੇ ਵਿੱਚ ਲਿਖ ਲਓ ਜਿਹੜਾ ਵੀ ਕੁਛ ਵਰਕ ਕਰਦਾ। ਮੇ ਬੀ ਡੂ ਏ ਰਿਕਾਰਡਿੰਗ ਔਨ ਦ ਫੋਨ ਐਵਰੀ ਵੀਕ, ਡੂ ਏ ਰਿਕਾਰਡਿੰਗ 5 minutes ਕੇ ਮੈਂ ਆਪਦੇ ਲਈ ਆਹ ਕੀਤਾ, ਬਿਕੋਜ਼ ਦੈਟ ਵਿਲ ਮੇਕ ਯੂ ਫੀਲ ਪ੍ਰਾਊਡ, you will feel more accomplished ਤੇ ਤੁਹਾਡੇ 'ਚ confidence ਤੇ ਤੁਹਾਡੀ self esteem ਬਹੁਤ ਅਪ ਹੁੰਦੀ ਆ। ਬਿਕੋਜ਼ ਜਦੋਂ ਆਪਾਂ ਬਰਨ ਆਊਟ ਫੀਲ ਕਰਦੇ ਹਾਂ ਬਿਜ਼ੀ ਲਾਈਫ ਦੇ ਵਿੱਚ, ਆਪਣਾ confidence ਵੀ ਘੱਟ ਜਾਂਦਾ, ਆਪਣੀ self esteem ਵੀ ਘੱਟ ਜਾਂਦੀ ਆ। ਸੋ ਉਹ ਚੀਜ਼ ਆ ਜਾਂਦੀ ਹੈ। ਹੋਰ ਕੀ ਹੈ, ਆਪਣੀ ਜਿਹੜੀ ਕਮਿਟਮੈਂਟ ਆ ਉਹਦੇ 'ਚ ਕੀ ਆ ਵੀ ਜਿੰਨਾ ਵੱਧ ਤੋਂ ਵੱਧ ਸਪੋਰਟ ਸਿਸਟਮ ਆਪਦੇ ਆਲੇ ਦੁਆਲੇ ਬਿਲਡ ਕਰੋ। ਸਪੋਰਟ ਸਿਸਟਮ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਹਾਡੇ ਕੋਲੇ 2 ਫਰੈਂਡ ਹੈਗੇ ਆ ਦੈਨ ਯੂ ਕੈਨ ਗੋ ਟੂ ਦੈਮ। ਕਈ ਵਾਰੀ ਆਪਾਂ ਕੋਈ ਕਹਿੰਦੇ ਆ ਵੀ ਸਾਡੇ ਕੋਲ ਤਾਂ ਬੜੇ ਮੁਸ਼ਕਿਲ ਆ ਫਰੈਂਡ ਬਣਾਉਣੇ ਕਈ ਵਾਰੀ ਆਹ ਏਜ ਦੇ ਵਿੱਚ ਆ ਕੇ, ਹੈ ਨਾ, ਐਂਡ ਵਿਚ ਇਜ਼ ਟਰੂ ਬਿਕੋਜ਼ ਇਹ ਹਾਰਡ ਹੋ ਜਾਂਦਾ। ਪਰ ਕਈ ਵਾਰੀ ਆਪਾਂ ਇੱਕ ਪਰਸਨ 'ਚੋਂ ਹੀ ਸਾਰੇ ਕੁਛ ਲੱਭਣਾ ਸ਼ੁਰੂ ਕਰ ਦਿੰਦੇ ਹਾਂ। ਜੇ ਆਪਾਂ ਨੂੰ ਕੋਈ ਉਹਨਾਂ ਤੋਂ ਫਿਜ਼ੀਕਲ ਹੈਲਪ ਦੀ ਲੋੜ ਆ ਮੂਵ ਹੋਣ ਲਈ, ਆਪਾਂ ਕਹਿੰਦੇ ਇਹ ਬੰਦਾ ਮੇਰੀ ਉਹਦੇ ਕੋਲ ਟਰੱਕ ਆ ਮੇਰੀ ਹੈਲਪ ਕਰੇ। ਮੈਨੂੰ ਹੁਣ ਅੱਜ ਰੋਣ ਆਉਂਦਾ, ਮੈਂ ਮਨ ਅਪਸੈਟ ਆ, ਮੈਨੂੰ ਫੋਨ 'ਤੇ ਵੀ ਮੇਰੇ ਨਾਲ ਗੱਲ ਸੁਣੇ, ਰਾਈਟ। ਆਪਾਂ ਸਾਰੀਆਂ ਚੀਜ਼ਾਂ ਇੱਕ ਪਰਸਨ ਤੋਂ ਲੱਭਣ ਲੱਗ ਜਾਂਦੇ ਹਾਂ। ਸੋ ਇਟ ਕੈਨ ਬੀ 4 people, ਇਟ ਕੈਨ ਬੀ 5 people, ਐਨੀਬਡੀ ਕੈਨ ਬੀ। ਕਈ ਵਾਰੀ ਕੋਈ ਫਰੈਂਡ ਹੋ ਸਕਦਾ ਸਿਰਫ ਉਹ ਤੁਹਾਨੂੰ ਸੁਣ ਸਕਦਾ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਜੱਜਮੈਂਟ ਤੋਂ। ਸੋ ਦੈਟਸ ਅ ਗੁੱਡ ਫਰੈਂਡ, ਰਾਈਟ, ਵੈਨ ਯੂ ਨੀਡ ਐਨ ਹੈਲਪ। ਕੋਈ ਫਰੈਂਡ ਹੋ ਸਕਦਾ ਵੀ ਅੱਜ ਮੈਂ ਮੈਨੂੰ ਸਨੋ 'ਚ ਕਾਰ ਸਟੱਕ ਹੋ ਗਈ, ਤੁਸੀਂ ਉਹਨੂੰ ਕਾਲ ਕਰੋ, ਹੋ ਸਕਦਾ। ਸੋ ਦੈਟਸ ਆਲਸੋ ਫਰੈਂਡ। ਸੋ ਯੂ ਸ਼ੁੱਡ ਰੈਕੋਗਨਾਈਜ਼ ਕਿ ਤੁਹਾਡੇ ਸਪੋਰਟ ਸਿਸਟਮ ਸਟਰੋਂਗ ਆ। ਜੇ ਨਹੀਂ ਹੈ, ਸਟਾਰਟ ਬਿਲਡਿੰਗ ਇਟ, ਬਿਕੋਜ਼ ਇਟ ਵਿਲ ਬੂਸਟ ਯੂਰ ਕੌਨਫੀਡੈਂਸ, ਇਟ ਵਿਲ ਬੂਸਟ ਯੂਰ ਸੋਸ਼ਲ ਸਿਸਟਮ ਟੂ, ਰਾਈਟ, ਅਰਾਊਂਡ ਦੈਟ। ਸੋ ਇੱਕ ਹੈਗਾ ਵੀ ਅਡੈਪਟ ਤੇ ਐਡਜਸਟ ਕਰਨਾ, ਬੀਇੰਗ ਫਲੈਕਸੀਬਲ ਹੋਣਾ ਬਹੁਤ ਜ਼ਰੂਰੀ ਆ। ਕਈ ਵਾਰੀ ਹੁਣ ਮੈਂ ਗੋਲ ਸੈੱਟ ਕਰ ਲਿਆ, ਮੈਂ ਤਾਂ 5 ਦਿਨ ਜਿਮ ਜਾਣਾ ਹੀ ਜਾਣਾ, ਇਟਸ ਓਕੇ। ਕਈ ਵਾਰੀ ਸਰਕਮਸਟੈਂਸਿਸ ਚੇਂਜ ਹੋ ਜਾਂਦੇ ਆ, ਡੇਲੀ ਦੀ ਰੂਟੀਨ ਚੇਂਜ ਹੋ ਜਾਂਦੀ ਹੈ, ਜਾਂ ਥੋੜ੍ਹੀ ਡੇ ਸ਼ਿਫਟ ਤੋਂ ਸ਼ਾਮ ਦੀ ਈਵਨਿੰਗ ਸ਼ਿਫਟ ਹੋ ਗਈ, ਇਟਸ ਓਕੇ, ਡੋਂਟ ਫੀਲ ਬੈਡ ਅਬਾਊਟ ਇਟ। ਕੋਈ ਵੱਡੀ ਚੀਜ਼ ਨਹੀਂ, ਐਡਜਸਟ ਕਰਨਾ ਸਿੱਖ ਲਈਦਾ ਆਪਾਂ ਥੋੜ੍ਹਾ ਜਿਹਾ ਵੀ। ਨਹੀਂ ਮੈਂ ਕੋਈ ਨਹੀਂ, ਹੁਣ ਅੱਜ ਮੇਰੀ ਈਵਨਿੰਗ ਸ਼ਿਫਟ ਆ, ਅੱਜ ਸਵੇਰੇ ਮੈਂ 10 ਮਿੰਟ ਬਾਹਰ ਵਾਕ ਹੀ ਕਰ ਲਈ, ਜਾਂ ਬਾਹਰ ਕੁਰਸੀ 'ਤੇ ਬਹਿ ਕੇ ਧੁੱਪੇ ਮੈਂ ਚਾਹ ਹੀ ਪੀ ਲਈ, ਕੁਛ ਵੀ ਹੈ, ਰਾਈਟ। ਸੋ ਉਹ ਹੋ ਜਾਂਦਾ। ਅਤੇ ਸੈਲੀਬ੍ਰੇਟ ਦ ਸਕਸੈਸ ਤੇ ਅਕੰਪਲਿਸ਼ਮੈਂਟ, ਬੀ ਪ੍ਰਾਊਡ ਆਫ ਯੂਰ ਸੈਲਫ, ਗਿਵ ਯੂਰ ਸੈਲਫ ਦੈਟ ਕਿ ਆਮ ਗਲੈਡ ਆਮ ਏਬਲ ਟੂ ਡੂ ਇਟ। ਉਹਦੇ ਨਾਲ ਤੁਹਾਡਾ ਕੌਨਫੀਡੈਂਸ, ਜਿਵੇਂ ਮੈਂ ਦੱਸਿਆ, ਵਧੂਗਾ। ਅਤੇ ਰੀਵੈਲਿਊਏਟ ਕਰੋ ਵੀ ਹਾਂ ਉਹਦੇ ਨਾਲ ਹਰੇਕ ਸੰਡੇ ਬਹਿ ਜਾਓ, ਸੈਟਰਡੇ ਬਹਿ ਜਾਓ, ਵੀ ਰੀਵੈਲੂਏਟ ਕਰੋ, ਇੱਦਾਂ ਦਾ ਵੀਕ ਸੀ, ਹੁਣ ਮੈਂ ਹੋਰ ਕੀ ਕਰ ਸਕਦਾ, ਜਾਂ ਸ਼ੁਡ ਆਈ ਕੰਟੀਨਿਊ ਦ ਸੇਮ ਥਿੰਗ। ਸੋ ਇਟ ਕੈਨ ਬੀ ਐਨੀਥਿੰਗ। ਯਾਰ ਜਿੱਦਾਂ ਮੇਰੀ ਇੱਕ ਫਰੈਂਡ ਨੇ ਯੋਗਾ ਜੁਆਇਨ ਕੀਤੀ, ਔਰ ਕਾਫੀ ਅਰਸਾ ਸਟਰੈਸ 'ਚ ਰਹਿਣ ਤੋਂ ਬਾਅਦ ਉਹਨਾਂ ਨੇ ਆਪਣੇ ਲਈ ਇਹ ਕੰਮ ਕਰਨਾ ਸ਼ੁਰੂ ਕੀਤਾ। ਭਾਵੇਂ ਪ੍ਰੋਫੈਸ਼ਨਲ ਜ਼ਿੰਮੇਵਾਰੀਆਂ ਤਾਂ ਚੱਲੀ ਜਾਂਦੀਆਂ ਨਾਲੋਂ ਨਾਲ। ਐਂਡ ਸ਼ੀ ਕਾਲਡ ਮੀ ਕਪਲ ਆਫ ਡੇਜ਼ ਅਗੋ ਐਂਡ ਸ਼ੀ ਸੈਡ, ਗੁਰਪ੍ਰੀਤ, ਆਮ ਸੋ ਹੈਪੀ ਦੈਟ ਆਮ ਡੂਇੰਗ ਦਿਸ ਫॉर ਮਾਈ ਸੈਲਫ, ਐਂਡ ਜੇ ਤੁਹਾਨੂੰ ਸੁਜੈਸਟ ਕਰਾਂ ਤੁਸੀਂ ਵੀ ਕਰ ਲਓ ਭਾਵੇਂ। ਮਤਲਬ ਉਹ ਜਿਹੜੀ ਤੁਸੀਂ ਕਿਹਾ ਕਿ ਅਕੰਪਲਿਸ਼ਮੈਂਟ ਨੂੰ ਸੈਲੀਬ੍ਰੇਟ ਕਰਨ ਵਾਲੀ ਗੱਲ ਹੀ ਸੀਗੀ ਉਹਨਾਂ ਦੀ ਉਸ ਕਨਵਰਸੇਸ਼ਨ ਦੇ ਵਿੱਚ। ਬਿਲਕੁਲ ਬਿਲਕੁਲ। ਦੇਖੋ ਤੁਸੀਂ ਕਿੰਨਾ ਹੈਪੀਨੈਸ, ਐਂਡ ਦੈਨ ਸ਼ੀ ਇਜ਼ that feeling she feels so good, then she's sharing with you, and then ਉਹ ਦੂਜੇ ਨੂੰ ਵੀ ਬੰਦਾ ਮੋਟੀਵੇਟ ਕਰਦਾ ਤੁਸੀਂ, ਰਾਈਟ। ਫਿਰ ਤੁਸੀਂ ਕਰਦੇ ਹੋ ਵੀ it's like helping each other, so that's also very important। ਹਾਂਜੀ। ਫਿਰ ਅੱਜ ਅਸੀਂ ਆਪਣੇ ਸੁਣਨ ਵਾਲਿਆਂ ਦਾ, ਦੇਖਣ ਵਾਲਿਆਂ ਦਾ ਜਦੋਂ ਵੀਡੀਓ ਦੇਖਣਗੇ, ਉਹਨਾਂ ਦਾ ਰਿਸ਼ਤਾ ਕਰਾਉਣ ਲੱਗੇ ਹਾਂ। ਹਰਪ੍ਰੀਤ ਜੀ, this relationship is with yourself। yes, ਇਹ ਹੈਲਦੀ ਰਿਲੇਸ਼ਨਸ਼ਿਪ ਹੋਣਾ ਚਾਹੀਦਾ ਸਾਡਾ ਆਪਣੇ ਆਪ ਦੇ ਨਾਲ। This is so important because first you have to build your own relationship within yourself। ਫਿਰ ਹੀ ਆਪਾਂ ਹੈਲਥੀ ਰਿਲੇਸ਼ਨਸ਼ਿਪ ਬਾਹਰ ਰੱਖ ਸਕਦੇ ਹਾਂ। ਜੇ ਤੁਸੀਂ ਆਪਦੇ ਆਪ ਨੂੰ ਜਾਣਦੇ ਹੀ ਨਹੀਂ, ਤੁਹਾਨੂੰ ਪਤਾ ਨਹੀਂ ਵੀ ਲਾਈਫ ਦਾ ਤੁਹਾਡਾ ਗੋਲ ਕੀ ਆ, ਹਾਊ ਡੂ ਯੂ ਵਾਂਟ ਟੂ ਲਿਵ ਲਾਈਫ ਇਨ ਨੈਕਸਟ 5 years or 10 years, ਅਤੇ ਫਿਰ ਉਹ ਕਨਫਿਊਜ਼ਨ ਸਟੇਟ ਦੇ ਵਿੱਚ ਹਬਲੀ ਦਫਲੀ ਮੱਚੀ ਰਹਿੰਦੀ ਆ ਘਰਾਂ ਦੇ ਵਿੱਚ, ਆਪਣੇ ਕੰਮਾਂ ਦੇ ਵਿੱਚ। ਲਾਈਕ ਵੀ ਹੈਵ ਟੂ ਥਿੰਕ ਅਬਾਊਟ ਵਟ ਐਵਰ ਸਪੈਸੀਫਿਕ ਗੋਲਸ ਆਰ, ਰਿਲੇਸ਼ਨਸ਼ਿਪ ਵਿਦ ਇਨ ਯੋਰ ਸੈਲਫ, ਵਟ ਡੂ ਯੂ ਰੀਅਲੀ want, how do you want to live your life, and doesn't have to be ਬਹੁਤ productive ਆ। ਕਈ ਲੋਕਾਂ ਲਈ productive ਹੋਣਾ, successful ਹੋਣਾ, famous ਹੋਣਾ important ਆ। ਕਈਆਂ ਲਈ just relax, just give the life, best life, that's okay too, whatever works for you, but it's important to know what you really want out of life। so ਉਹ relationship ਆਪਦੇ ਨਾਲ ਹੋਣੀ। ਤੇ ਅਸੀਂ ਕਹਿ ਦਿੰਦੇ ਹਾਂ ਬਾਏ ਬਾਏ ਕਹਿੰਦੇ ਹਾਂ, ਜਾਂ ਟੈਕਸਟ ਮੈਸੇਜ ਤੇ ਆਪਣੀ ਗੱਲ ਰੈਪ ਅਪ ਕਰਦੇ ਹਾਂ, ਟੇਕ ਕੇਅਰ। ਹਾਂਜੀ।
ਕਿ ਉਹ ਦੂਸਰੇ ਦਾ ਸੁਨੇਹਾ ਜਿਹੜਾ ਹੈ ਅਸੀਂ ਆਪਣੇ ਆਪ ਨੂੰ ਕਦੀ ਕਹਿੰਦੇ ਆ ਟੇਕ ਕੇਅਰ ਆਫ ਯੋਰਸੈਲਫ ਗੁਰਪ੍ਰੀਤ, ਟੇਕ ਕੇਅਰ ਆਫ ਯੋਰਸੈਲਫ ਹਰਪ੍ਰੀਤ? ਹਾਂਜੀ, ਉਹੀ ਤਾਂ ਹੈ, ਆਪਾਂ ਨਹੀਂ ਕਹਿੰਦੇ। ਆਪਾਂ ਜਦੋਂ ਵੈਸੇ ਵੀ ਪੁੱਛਦੇ ਹਾਂ ਕਿਸੇ ਨੂੰ ਹਾਊ ਆਰ ਯੂ, ਆਪਣਾ ਪਹਿਲਾ ਕੁਐਸਚਨ ਹੁੰਦਾ ਜਦੋਂ ਕਿਸੇ ਨੂੰ ਮਿਲਦੇ ਆਪਾਂ ਕਹਿੰਦੇ ਗੁੱਡ। ਆਪਾਂ ਕਈ ਵਾਰੀ ਅੰਦਰੋਂ ਬੰਦਾ ਟੁੱਟਿਆ ਵੀ ਹੁੰਦਾ ਜਾਂ ਦੁਖੀ ਵੀ ਹੁੰਦਾ, ਉਹ ਕਦੇ ਨਹੀਂ ਕਹਿੰਦਾ। ਆਈ ਥਿੰਕ ਵੀ ਸ਼ੁੱਡ ਸਟਾਰਟ ਆਸਕਿੰਗ ਹਾਊ ਆਰ ਯੂ ਡੂਇੰਗ ਮੈਂਟਲੀ, you know, are you okay? Like sometimes you will feel that people will say open up, ਕਿਉਂਕਿ ਆਪਣਾ ਇੰਨਾ ਆਟੋਮੈਟਿਕ ਰੱਖਿਆ ਵੀ no I'm good ਆਪਾਂ ਕਦੇ ਕਿਸੇ ਨੂੰ ਕਹਿੰਦੇ ਨਹੀਂ ਜਦੋਂ ਕੋਈ how are you ਪੁੱਛੇ ਵੀ ਨਹੀਂ ਮੈਂ ਬਿਲਕੁਲ ਠੀਕ ਨਹੀਂ। ਜੇ ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਲੱਗੂ ਬੰਦਾ ਸੋਚੂਗਾ ਕਿ ਵੀ ਮੈਂ ਠੀਕ ਨਹੀਂ, ਕਾਹਤੋਂ ਨਹੀਂ ਠੀਕ, I think it's okay to say, you know, I'm not feeling good। ਵੈਸੇ ਕਹਿ ਵੀ ਨਹੀਂ ਹੁੰਦਾ ਹਾਂਜੀ ਹਾਂ ਪਰ ਜਿੱਥੇ ਟਰਸਟ ਹੋਵੇ ਹਾਂਜੀ ਉੱਥੇ ਕਰ ਵੀ ਲੈਣੀ ਚਾਹੀਦੀ ਹੈ ਵੀ ਨਹੀਂ ਅੱਜ ਮੈਂ ਨਹੀਂ ਫੀਲ ਗੁੱਡ ਕਰਦਾ, you know, like I don't want to even like ਤੁਹਾਨੂੰ ਕਈ ਵਾਰ ਦੱਸਣ ਦੀ ਵੀ ਜ਼ਰੂਰਤ ਨਹੀਂ ਹੁੰਦੀ। I'm not in the mood to talk about today. Maybe when I'm ready, I'll talk about it or maybe I'll give you a call. 100%. ਹਾਂਜੀ ਹਾਂ। ਅੱਛਾ, ਤੇ ਇਹ ਹੁਣ ਅਸੀਂ ਕੀ ਅਸੀਂ ਕਹਿੰਦੇ ਹੁੰਦੇ ਆ ਬੱਚੇ ਇਨਕਲਕੇਟ ਕਰਦੇ ਆ ਚੀਜ਼ਾਂ, ਆਪਣੇ ਪਰਿਵਾਰਾਂ ਦੇ ਵਿੱਚ ਵੀ ਇਦਾਂ ਦੀ ਚੀਜ਼ ਜਿਹੜੀ ਆ ਉਹ ਇੱਕ ਐਗਜ਼ਾਮਪਲ ਸੈੱਟ ਕੀਤੀ ਜਾ ਸਕਦੀ ਆ ਫॉर ਨੈਕਸਟ ਜਨਰੇਸ਼ਨ? ਬਿਲਕੁਲ ਗੁਰਪ੍ਰੀਤ, ਹਾਂਜੀ। ਜਿਵੇਂ ਹੁਣ ਆਪਾਂ ਬੱਚੇ we shape them who they are, right? ਜਿਹੜੇ এনवायरमेंट 'ਚ ਉਹ ਗਰੋ ਹੁੰਦੇ ਆ ਉਹ ਸਾਰਾ ਕੁਛ ਉਹਨਾਂ ਦੇ ਬਲੂ ਪ੍ਰਿੰਟ ਹੋ ਜਾਂਦੇ ਆ, ਉਹ ਦੇਖਦੇ ਆ ਜਿਹੜੀਆਂ ਚੀਜ਼ਾਂ, ਦੈਟ ਬਿਕਮਸ ਨੋਰਮਲ ਟੂ ਦੈਮ, ਰਾਈਟ? ਹੁਣ ਆਪਣੇ ਘਰ ਦੇ ਵਿੱਚ ਜਦੋਂ ਕੋਈ ਲੜਾਈ ਝਗੜਾ ਹੁੰਦਾ ਜਾਂ ਸਟਰੈਸ ਦੇ ਵਿੱਚ ਆ ਜਾਂ ਕਿਸੇ ਨੂੰ ਗੁੱਸਾ ਚੜ੍ਹਦਾ, ਜਿਵੇਂ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਜਿਹੜੇ ਵੀ ਨਾ ਐਕਟ ਕਰਦੇ ਨੇ, ਰਾਈਟ, that's what they see. It becomes normal to them to react that way. So I think ਜਿਹੜਾ ਆਪਾਂ ਸਪੈਸ਼ਲੀ ਜਦੋਂ ਸੈਲਫ ਕੇਅਰ ਦੀ ਗੱਲ ਕਰਦੇ ਹਾਂ, ਇਟਸ ਇੰਪੋਰਟੈਂਟ ਕਿ ਆਪਾਂ ਆਪਦੇ ਬੱਚਿਆਂ ਨੂੰ ਟੀਚ ਕਰੀਏ ਵੀ ਇਹ ਕਿੰਨੀ ਇੰਪੋਰਟੈਂਟ ਆ। ਉਹਦੇ ਲਈ ਆਪਾਂ ਨੂੰ ਆਪ ਐਗਜ਼ਾਮਪਲ ਸੈੱਟ ਕਰਨੀ ਪੈਂਦੀ ਹੈ। ਯੂ ਨੋ, ਮੇਰੀ ਮਾਮ ਇੱਦਾਂ ਕਰਦੀ ਹੈ ਜਾਂ ਮੇਰਾ ਡੈਡ ਆ ਜਦੋਂ ਉਹਨੂੰ ਗੁੱਸਾ ਚੜ੍ਹਦਾ ਹੀ ਗੋਜ਼ ਔਰ ਯੂ ਨੋ ਆਊਟ ਫॉर ਅ ਵਾਕ, ਔਰ ਮੇਰੀ ਮਾਮ ਲਾਈਕ ਸ਼ੀ ਗੋਜ਼ go take a yoga class, or maybe she goes to do exercise, or you know she goes out with her friends once a month or something. So setting that example ਬੱਚੇ ਨੂੰ ਸ਼ੋ ਕਰਨਾ ਵੀ ਮੈਂ ਫਿਜ਼ੀਕਲ ਹੈਲਥ ਹੀ ਨਹੀਂ, ਹੈਲਥੀ ਖਾਣਾ ਹੀ ਨਹੀਂ, ਇਕੱਲਾ ਮੈਂਟਲ ਹੈਲਥ ਦੀ ਵੀ ਟੇਕ ਕੇਅਰ ਕਰਨੀ ਬਹੁਤ ਇੰਪੋਰਟੈਂਟ ਆ। ਸੋ ਤਾਂ ਕਿ ਇੱਕ ਸੇਫ ਇਨਵਾਇਰਮੈਂਟ ਬੱਚਿਆਂ ਲਈ ਕ੍ਰੀਏਟ ਕਰਨਾ ਵੀ ਉਹ ਆਪਦੇ ਇਮੋਸ਼ਨਸ ਨੇ ਜਿਹੜੇ ਅਤੇ ਫੀਲਿੰਗਸ ਆ ਓਪਨਲੀ ਸ਼ੇਅਰ ਕਰਨ, ਨਾ ਕਿ ਬੱਚਾ ਦੱਸਣ ਲੱਗੇ ਵੀ ਉਹ ਅੱਜ ਮੰਮਾ ਇੱਦਾਂ ਹੋਇਆ ਜਾਂ ਉਹ ਸੈਡ ਆ ਅਤੇ ਆਪਾਂ ਉਹਨਾਂ ਨੂੰ ਕਹੀ ਨਹੀਂ ਐਡੀ ਕੋਈ ਗੱਲ ਨਹੀਂ, ਸਟਰੋਂਗ ਆ ਤੂੰ ਤਾਂ ਬਹੁਤ, ਕੋਈ ਇੱਦਾਂ ਤੈਨੂੰ ਇੱਦਾਂ ਕਿਹੜੀ ਗੱਲ ਆ, ਫਿਕਰ ਨਾ ਕਰ ਅਸੀਂ ਤੇਰੇ ਨਾਲ। ਨਾ ਕਿ ਇਹ ਕਹਿਣਾ ਵੀ ਦੱਸੋ ਬੇਟਾ ਹਾਊ ਆਰ ਯੂ ਫੀਲਿੰਗ, ਸੋ ਦੇ ਫੀਲ ਓਪਨ ਕਿ ਉਹ ਸ਼ੇਅਰ ਕਰ ਸਕਦੇ ਆ ਹਾਊ ਦੇ ਆਰ ਗੋਇੰਗ ਥਰੂ ਇਮੋਸ਼ਨਸ। ਉਹ ਆਪਦੇ ਇਮੋਸ਼ਨਸ ਆਪਾਂ ਉਹਨਾਂ ਨੂੰ ਸਿਖਾਈਏ ਵੀ ਕਿਵੇਂ ਰੈਕੋਗਨਾਈਜ਼ ਕਰਨੇ ਆ। ਦੇ ਕੈਨ ਟਾਕ ਅਬਾਊਟ their feelings openly with their parents. Have that environment inside the house instead of they have to go out, talk to their friends, right? Which is good thing too. ਪਰ ਘਰ ਦੇ ਵਿੱਚ ਮਾਹੌਲ ਇਹ ਕਈ ਵਾਰੀ ਹੁੰਦਾ ਨਹੀਂ, ਕਿਉਂਕਿ ਆਪਾਂ ਕਹਿੰਦੇ ਨਹੀਂ ਤੂੰ ਤਾਂ ਸ਼ੇਰ ਪੁੱਤ ਆ, ਕੋਈ ਐਡੀ ਗੱਲ ਨਹੀਂ, ਤੈਨੂੰ ਘਬਰਾਉਣ ਦੀ ਕੀ ਲੋੜ ਹੈ। ਸਪੈਸ਼ਲੀ ਮੁੰਡਿਆਂ ਨੂੰ ਆਪਾਂ ਸਟਰੋਂਗ ਜਿੱਦਾਂ ਬਣਾਉਂਦੇ ਆ, ਜਾਂ ਕੁੜੀਆਂ ਨੂੰ ਵੀ ਆਪਾਂ ਕਹਿ ਦਿੰਦੇ ਆ ਵੀ ਨਹੀਂ ਇੱਦਾਂ ਫਿਕਰ ਕਰਨ ਵਾਲੀ ਕੋਈ ਗੱਲ ਨਹੀਂ। ਇੰਸਟੈਡ ਕਿ ਉਹਨਾਂ ਨੂੰ ਸੋਚੋ ਸਮਝੋ ਵੀ ਯੂ ਨੋ what they're going through and be there for them. ਸੋ ਕਹਿਣ ਦਾ ਮਤਲਬ ਇਹ ਹੈ ਕਿ ਪਹਿਲਾਂ ਉਹਨਾਂ ਨੂੰ ਸੁਣੀਏ ਉਹਨਾਂ ਦੀ ਫੀਲਿੰਗਸ ਨੂੰ ਸੁਣੀਏ, ਵੈਲੀਡੇਟ ਕਰੀਏ ਤੇ ਫਿਰ ਉਹਨਾਂ ਨੂੰ ਇਹ ਹੌਸਲਾ ਦਈਏ ਕਿ ਹੌਸਲਾ ਰੱਖ, ਅਸੀਂ ਤੇਰੇ ਨਾਲ। ਬਿਲਕੁਲ। ਐਂਡ ਦੈਨ ਰੀਚ ਆਊਟ ਫॉर ਸਪੋਰਟ। ਯੂ ਨੋ, ਕਈ ਵਾਰੀ ਬੱਚੇ ਵੀ ਇੱਥੇ ਯੂ ਨੋ ਦੇ ਆਰ ਸਫਰਿੰਗ ਥਰੂ ਐਂਗਜ਼ਾਈਟੀ, fear, panic attacks, ਤੇ you know it's okay to get help. Yeah, same thing. ਹਾਂਜੀ, ਸਾਡੇ ਲਿਸਨਰ ਖਾਨ ਸਾਹਿਬ ਨੇ ਇਹ ਗੱਲ ਕੀਤੀ ਹੈ, ਕਹਿੰਦੇ ਕਿ ਕਈ ਵਾਰੀ ਤੁਹਾਡੀ ਆਪਣੀ ਪੀਸ ਆਫ ਮਾਈਂਡ ਜਿਹੜੀ ਹੈ ਉਹ ਸਕਰੂ ਹੋ ਜਾਂਦੀ ਦੂਸਰਿਆਂ ਕਰਕੇ। ਉਹਨਾਂ ਨੇ ਕਿਹਾ ਕਿ ਸਪੈਸ਼ਲੀ ਆਪਣੇ ਫੈਮਲੀਜ਼ ਜਾਂ ਕੰਮ 'ਤੇ ਪੀਪਲ ਹੂ ਆਰ ਇਨ ਪਾਵਰ ਐਂਡ ਕੰਟਰੋਲ, ਉਹ ਕਾਈਂਡ ਆਫ ਹਰਾਸਮੈਂਟ ਜਾਂ ਅਬਿਊਸਿਵ ਬਿਹੇਵੀਅਰ ਜਿਹੜਾ ਅਡੋਪਟ ਕਰਦੇ ਆ, ਅਤੇ ਉਹਦੇ ਕਰਕੇ ਇਨਸਾਨ ਦੀ ਵੈਲ ਬੀਇੰਗ ਜਿਹੜੀ ਆ ਉਹ ਬੁਰੀ ਤਰ੍ਹਾਂ ਹਿੱਟ ਹੋ ਜਾਂਦੀ ਆ। ਇਹ ਹਾਂਜੀ, ਜਿੱਦਾਂ ਖਾਨ ਸਾਹਿਬ ਨੇ ਕਿਹਾ ਇਹ ਚੀਜ਼ਾਂ ਆਮ ਕਾਮਨ ਹੈਗੀਆਂ। ਸੋ ਆਈ ਥਿੰਕ ਉੱਥੇ ਹੀ ਤੁਹਾਨੂੰ ਯੂ ਹੈਵ ਟੂ ਸਟੈਂਡ ਅਪ ਫॉर ਯੋਰਸੈਲਫ। ਇਹ ਬਹੁਤ ਇੰਪੋਰਟੈਂਟ ਆ ਵੀ ਤੁਸੀਂ ਆਪਦੇ ਲਈ ਖੜੇ ਹੋਵੋ, ਤੁਸੀਂ ਗੱਲਬਾਤ ਕਰੋ। ਯੂ ਨੋ, ਤੁਸੀਂ ਤੁਹਾਡਾ ਸੁਪਰਵਾਈਜ਼ਰ ਆ ਜੇ ਵਰਕ ਰਿਲੇਟਡ ਆ ਜਾਂ ਕਿੱਦਾਂ ਵਾ, ਤੁਸੀਂ ਦੱਸੋ ਹਾਊ ਯੂ ਆਰ ਫੀਲਿੰਗ, ਬਿਕੋਜ਼ ਅੱਜ ਕੱਲ੍ਹ ਕੰਪਨੀਆਂ ਦੇ ਵਿੱਚ ਵੀ ਇਟਸ ਕਾਫੀ ਤਵੱਜੋ ਦਿੱਤੀ ਜਾਂਦੀ ਹੈ, ਮੈਂਟਲ ਹੈਲਥ ਨੂੰ ਪ੍ਰਾਇਓਰਿਟੀ ਦਿੱਤੀ ਜਾਂਦੀ ਹੈ। ਸੋ ਇਹ ਨਾ ਹੋਵੇ ਵੀ ਕੋਈ ਮੈਨੂੰ ਕਿਤੇ ਜੋਬ, ਇਸ ਡਰ ਤੋਂ ਨਾ ਕਿ ਮੈਨੂੰ ਜੋਬ ਤੋਂ ਨਾ ਕੱਢ ਦਿੱਤਾ ਜਾਵੇ ਜਾਂ ਮੈਨੂੰ ਨਵੀਂ ਜੋਬ ਨਹੀਂ ਮਿਲਣੀ। ਲਾਈਕ ਯੂ ਕੈਨ always talk about your feelings and then stand up for yourself. I think that's more important because that's how you make a change. ਜੀ, when it comes to immigrants, ਆਪਣੀ ਪੋਪੂਲੇਸ਼ਨ ਜਿਹੜੀ ਆ ਉਹ ਬਹੁਤ ਸਾਰੇ ਇਮੀਗ੍ਰੈਂਟ ਡਾਇਸਪੋਰਾ ਦੇ ਨੇ। ਹਾਂ, ਨਵੀਆਂ ਜਨਰੇਸ਼ਨਸ ਹੋਰ
ਤੀਜੀ ਜਨਰੇਸ਼ਨ ਤੱਕ ਹੁਣ ਕੈਨੇਡੀਅਨਸ ਜਿਹੜੇ ਆਪਾਂ ਸਾਊਥ ਏਸ਼ੀਅਨ ਬੈਕਗਰਾਊਂਡ 'ਤੇ ਪਹੁੰਚ ਗਏ ਹੋਏ ਆ, ਪਰ ਸਾਡੇ ਲਈ ਚੈਲੰਜਸ ਵੱਖਰੇ ਨੇ ਵੈਨ ਇਟ ਕਮਸ ਟੂ ਮੈਂਟਲ ਵੈਲਬੀਇੰਗ ਐਂਡ ਸੈਲਫ ਕੇਅਰ। ਹਾਂਜੀ, ਬਿਲਕੁਲ ਵੱਖਰੇ ਨੇ। ਨੰਬਰ 1 'ਤੇ ਤਾਂ ਜਦੋਂ ਆਪਾਂ ਐਜ਼ ਇਮੀਗਰੈਂਟ ਆਉਂਦੇ ਹਾਂ ਉਦੋਂ ਕਲਚਰ ਸ਼ੌਕ ਬਹੁਤ ਹੁੰਦਾ। ਆਪਣੀਆਂ ਬਹੁਤ ਡਿਫਰੈਂਟ ਐਕਸਪੈਕਟੇਸ਼ਨਸ ਲੈ ਕੇ ਆਉਂਦੇ ਹਾਂ ਜਦੋਂ ਆਪਾਂ ਇੱਥੇ ਆਉਂਦੇ ਹਾਂ। ਆਪਣੀ ਕਈ ਵਾਰੀ ਐਜੂਕੇਸ਼ਨ ਨਹੀਂ ਵੈਲੀਡੇਟ ਹੁੰਦੀ, ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਆਪਾਂ ਨੂੰ ਇੱਥੇ ਐਡਜਸਟ ਕਰਨਾ ਬਹੁਤ ਔਖਾ ਹੁੰਦਾ ਅਤੇ ਸਟਰਗਲ ਹੁੰਦੀ ਹੈ। ਵੀ ਫੀਲ ਆਈਸੋਲੇਟਡ, ਕਈ ਵਾਰੀ ਫੈਮਲੀਆਂ ਪਿੱਛੇ ਹੁੰਦੀਆਂ। ਹੁਣ ਆਪਾਂ ਇੰਟਰਨੈਸ਼ਨਲ ਸਟੂਡੈਂਟਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕਈ ਵਾਰੀ ਉਹ 18 ਈਅਰਸ ਓਲਡ ਹੀ ਹੈ, 19 ਈਅਰਸ ਓਲਡ ਆ, ਇੱਥੇ ਆਉਂਦੇ ਆ, ਦੇਰ ਸਟਰਗਲਿੰਗ ਥਰੂ ਮੈਂਟਲ ਹੈਲਥ, ਆਈਸੋਲੇਸ਼ਨ। ਕਈਆਂ ਵਾਰੀ ਉਹਨਾਂ ਦਾ ਰੈਪੂਟੇਸ਼ਨ ਵੀ ਕਈ ਵਾਰੀ ਅੱਜ ਕੱਲ੍ਹ ਬਹੁਤ ਵਿੱਚ ਨਿਊਜ਼ਾਂ ਦੇ ਵਿੱਚ ਆ ਜਾਂਦਾ। ਸੋ ਐਵਰੀਬਡੀ ਗੈਟ ਟਰੈਪਡ ਇਨਟੂ ਦੈਟ, ਹੈ ਨਾ, ਜਿਵੇਂ ਕਹਿੰਦੇ ਆਟੇ ਨਾਲ ਪ੍ਰੇਥਣ ਵੀ ਲੱਗ ਜਾਂਦਾ। ਸੋ ਕਈ ਤਾਂ ਰਹਿਣ ਲਈ ਵੀ ਪਲੇਸ ਨਹੀਂ ਮਿਲਦੀ ਉਹਨਾਂ ਨੂੰ ਰੈਂਟ ਲਈ। ਸੋ ਆਈ ਥਿੰਕ ਉਹ ਮੈਂਟਲ ਵੈਲਬੀਇੰਗ ਉਹਨਾਂ ਦੀ ਕਈ ਵਾਰੀ ਨਹੀਂ ਸਹੀ ਰਹਿੰਦੀ। ਦੇ ਸਟਰਗਲ ਥਰੂ ਸੋ ਮੱਚ। ਸੋ ਉਹਨਾਂ ਨੂੰ ਵੀ ਉਹ ਯੰਗ ਜਨਰੇਸ਼ਨ ਜਿਹੜੇ ਇਮੀਗ੍ਰੇਟ ਆਉਂਦੇ ਆ, ਦੇ ਸ਼ੁੱਡ ਰੀਚ ਆਊਟ ਫॉर ਹੈਲਪ। ਇਟਸ ਵੈਰੀ ਇੰਪੋਰਟੈਂਟ ਟੂ ਰੀਚ ਆਊਟ ਫॉर ਹੈਲਪ। ਜੇ ਕਮਿਊਨਿਟੀ ਤੋਂ ਹੈਲਪ ਲਓ, ਪ੍ਰੋਫੈਸ਼ਨਲ ਹੈਲਪ ਦੀ ਲੋੜ ਆ, ਉਹਦੇ ਲਈ ਵੀ ਦੇ ਸ਼ੁੱਡ ਰੀਚ ਆਊਟ ਟੂ, ਦੇ ਕੈਨ ਰੀਚ ਆਊਟ ਟੂ PCHS, ਦੇਰਜ਼ ਅਦਰ places too they can reach out for help. They should resources. So when it comes to Punjabi community health services, ਕਿਸ ਤਰ੍ਹਾਂ ਦੀ ਹੈਲਪ ਜਿਹੜੀ ਆ ਉਹ ਪ੍ਰੋਵਾਈਡ ਕੀਤੀ ਜਾਂਦੀ ਹੈ? ਸੋ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਸਾਡੇ ਕੋਲ ਕਾਉਂਸਲਰ ਸਰਵਿਸਿਜ਼ ਹੈਗੀਆਂ ਨੇ। ਵੀ ਆਫਰ ਕੇਸ ਮੈਨੇਜਮੈਂਟ, ਡੋਮੈਸਟਿਕ ਵਾਇਲੈਂਸ ਗਰੁੱਪਸ, ਵੈਲਨੈਸ ਗਰੁੱਪਸ, ਵੂਮਨ ਗਰੋਥ ਸਰਕਲ ਗਰੁੱਪ, ਪੀਅਰ ਸਪੋਰਟ ਪ੍ਰੋਗਰਾਮ ਵੀ ਹੈਗਾ ਵਾ। ਸੋ ਕੋਈ ਵੀ ਜਿਹੜਾ ਸਟਰਗਲ ਕਰਦਾ, ਇਟਸ ਆਲ ਸਰਵਿਸਿਜ਼ ਆਰ ਫ੍ਰੀ ਆਫ ਕਾਸਟ। ਪੰਜਾਬੀ ਕਮਿਊਨਿਟੀ ਦਾ ਸਾਡਾ ਫੋਨ ਨੰਬਰ ਹੈਗਾ 5879999312 ਐਂਡ ਅਸੀਂ ਸਾਰੀਆਂ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ, ਇੰਗਲਿਸ਼, ਪੰਜਾਬੀ ਅਤੇ ਉਰਦੂ ਦੇ ਵਿੱਚ ਵੀ। ਅਤੇ ਅਸੀਂ ਹੁਣੇ ਪਿੱਛੇ ਜੇ ਰੈਪਿਡ ਰਿਸਪੌਂਸ ਲਾਈਨ ਵੀ PCHS ਨੇ ਸ਼ੁਰੂ ਕੀਤੀ ਹੈ, ਜਿਹੜੀ ਮੰਡੇ ਟੂ ਫਰਾਈਡੇ 9 AM to 9 PM ਅਤੇ ਸੰਡੇ 10 to 2 PM। ਜੇ ਫੋਰ ਐਗਜ਼ਾਮਪਲ ਕਈ ਵਾਰੀ ਇੱਕਦਮ ਤੁਸੀਂ ਲਾਈਕ ਯੂ ਗੋਇੰਗ ਥਰੂ ਐਂਗਜ਼ਾਈਟੀ ਔਰ ਸਮਥਿੰਗ, ਕਿ ਰਾਈਟ ਵੇ ਤੁਹਾਨੂੰ ਪਤਾ ਨਹੀਂ ਲੱਗਦਾ ਕਿਹਦੇ ਨਾਲ ਗੱਲ ਕਰੀਏ। ਸੋ ਦੇ ਕੈਨ ਕਾਲ, ਇਟਸ ਰੈਪਿਡ ਰਿਸਪੌਂਸ ਲਾਈਨ, ਦੇ ਕੈਨ ਕਾਲ, ਸਮਬਡੀ ਵਿਲ ਆਨਸਰ। ਰੈਪਿਡ ਰਿਸਪੌਂਸ ਲਾਈਨ ਦਾ ਨੰਬਰ ਹੈਗਾ ਵਾ 8254140355। ਆਲਸੋ PCHS ਦੇ ਸਾਡੇ ਇੱਕ ਕਾਉਂਸਲਰ ਨੇ ਜਿਹੜੇ ਗੁਰਦੁਆਰਾ ਦਸ਼ਮੇਸ਼ ਕਲਚਰ 'ਚ ਵੀ ਬਹਿੰਦੇ ਨੇ। ਉਹ ਉੱਥੇ ਹੁੰਦੇ ਨੇ ਮੰਡੇਜ਼ ਨੂੰ, ਅਤੇ ਜੈਨੇਸਿਸ ਸੈਂਟਰ 'ਚ ਟਿਊਜ਼ਡੇ ਨੂੰ, ਅਤੇ ਨਾਮ ਔਰਗੇਨਾਈਜੇਸ਼ਨ ਆ ਉੱਥੇ ਉਹ ਜਾਂਦੇ ਨੇ ਵੈਨਸਡੇ ਨੂੰ। ਸੋ ਇਫ ਯੂ ਫੀਲ ਮੋਰ ਕੰਫਰਟੇਬਲ, ਕਿਸੇ ਵੀ ਆਪਣੇ ਭੈਣ ਭਰਾ ਨੂੰ ਆਪਣੀ ਕਮਿਊਨਿਟੀ ਦੇ ਵਿੱਚ ਲੋੜ ਆ, ਅਤੇ ਉੱਥੇ ਜਾ ਕੇ ਉਹ ਹੈਲਪ ਲੈ ਸਕਦੇ ਆ ਜਾਂ ਗੱਲਬਾਤ ਕਰ ਸਕਦੇ ਆ। That's wonderful. You're doing amazing job, Harpreet ji. Thank you. Wrap up ਕਰਦੇ ਹਾਂ. Thank you so much, Harpreet ji, for being with us. Thank you so much, Gurpreet ji and Red FM for having me. ਜੀ, ਸ਼ੁਕਰੀਆ।